सत श्री अकाल जी, स्वागत सारे रात देश परदेश लाइव प्रोग्राम दे विच। आज इस शो दे विच जिहड़े एक्सपर्ट मेरे नाल मौजूद ने, जिहड़े कि स्टूडेंट वीज़ा संबंधी तुहाडे सवालां दे जवाब देणगे, जिहड़े तुसीं साडे तक पहुँचाए है, जिहड़े सारे डिस्कशन दे विच स्टूडेंट वीज़ा संबंधी साडे नाल हाज़र रहणगे, उन्हें जी आर एस ग्लोबल तो सुखचैन राही जी ते खास गैसट ने उन्होंने भी थोड़ा बुलाने। पहले राय साहब का स्वागत कर दिए। राय साहब बहुत स्वागत जी। थैंक यू अमन भाजी, देश विदेश वेख रहे सारे दर्शकों ने एक और फिर मेरे वालों तो आर एस ग्लोबल की पूरी टीम वालों प्यार भरी सत श्रीकाल। सो आर एस ग्लोबल तो ही दूसरे एक्सपर्ट जिहड़े गैस साडे नाल मौजूद ने, उन्हें जी नवदीप कुमार जी जिहड़े ब्रांच रैया के हैड ने, जिहड़े रैया विच हमेशा मौजूद रहिंदे, प्रेजेंस रहिंदी है ते उत्थे लोकां नूं एक्सपर्टाइज दे सदके अपने एक्सपीरियंस दे सदके गाइड करदे रहिंदे है। हुण उन्हां दा स्वागत करदे हां। नवदीप जी बहुत बहुत स्वागत। देश परदेश देखदे लोकां नूं मेरे वल्लों प्यार भरी सत श्री अकाल जी। सो अज दोनों ही गैसट साडे नाल आर एस ग्लोबल तो ने, ते अज खास इस शो का जिहड़ा मैं कहूँगा टॉपिक रहेगा, डेडिकेट रहेगा शो, वो उन्हां स्टूडेंट्स लई जिहड़े क्वेरीज चाहुंदे सीगे यूएसए बारे भी, खास विदाउट आईलैट्स जिहड़ी जिहड़ी कंट्रीज़ ने डिस्कस जरूर करांगे एक बारी, बट शुरुआत मैं यूएसए तो इसलिए करना चाहुंदा क्योंकि काफ़ी बारी एक क्वेरी सुनन नूं देखण नूं या साडे तक पहुँचती सीगी भी यूएसए बारे गल थोड़ी घट हुंदी आ, उहदे बारे स्टूडेंट नूं गाइड किया जाए। हुण अज शुरुआत करन लगे हां यूएसए तो। यूएसए बहुत ही मैं कहूँगा एक मन भाउंदा डेस्टिनेशन रहा पंजाबियों का, हर पंजाबी उत्थे जाना चाहता है। यूएसए जिन्हों अमरीका कह के मैं ख्याल बोलिया जाता है तो या पसंद किया जाता। सो अमेरिका किवें जाया जा सकता स्टूडेंट, तो की उहदी फॉर्मैलिटीज़ ने यह सांझियां करांगे, की पॉसीबल है कि स्टूडेंट उत्थे जाके पढ़ सके। पहले शुरुआत तो शुरू कर दे, की कहना राही साहब जी। बड़ी मैं उस गल तो शुरू करूँगा, वाकई तुम बड़ा वधिया दस्या कि अमरीका के नाते लोगों को दसा जाता। सो बेसिकली हाल तक बहुत सारे लोगों को यह पता नहीं गा कि अमेरिका कोई देश नहीं है। सो देश है यूनाइटेड स्टेट्स ऑफ अमेरिका, जिहड़ा कि अमेरिकन कॉन्टीनेंट का हिस्सा है। जिवें कि आपां कुछ चिर पहला आपां कोस्टा रिका कंट्री प्रमोट करते सीगे, सो मैक्सीको कंट्री आउंदी है, ब्राज़ील आउंदा है, अर्जेंटीना आउंदा है, चिली, पेरू, पनामा, बहामास, यह सारिया कंट्रियां अमेरिकन कॉन्टीनेंट का हिस्सा है। आपां इंडिया च रहिंदे हां, एशिया महाद्वीप का हिस्सा, एशिया कॉन्टीनेंट है। इस तरह यूएसए एक अमेरिकन कॉन्टीनेंट का हिस्सा है। अमेरिका इज़ नॉट अ कंट्री, अमेरिका देश नहीं है, यूएसए कंट्री है, यूनाइटेड स्टेट्स ऑफ अमेरिका। सो तुहाडी गल बिल्कुल वाजिब है भाजी, बहुत देर तो इस चीज़ की क्वेरी सीगियां कि पंजाब दे विच स्पैशली जलंधर दे विच यूएसए नूं लैके बहुत घट कंसल्टेंट प्रमोट करते हैं, क्योंकि उहदा वड्डा कारण सीगा कि उस वारी वीज़ा सक्सैस रेट बहुत घट है। जे मैं आपकी गल करा तो तकरीबन अज तो 3-4 साल पहला असी 8-9 केस अपलाई किए, सिर्फ एको वीज़ा लगा सी, सारे रिफ्यूज़ हो गए साडे वीज़े। फिर ये घट्टो घट्ट असी पिछले 6 महीने तो रिसर्च कर रहे थे कि किहड़े कारण करके वीज़ा ऑफिसर रिफ्यूज़ करता है, किहड़े कारण करके वीज़े लगते हैं। तो असी एक्सपैरीमेंटल बेसिस से अपने केस लाए अज तो तकरीबन 4-5 महीने पहला अपने रिश्तेदारों के, किसी क्लाइंट्स किसी बच्चों होर नहीं, अपने आप से एक्सपैरीमेंट किया अपने रिश्तेदारों से। सो नबज़ पछाणी कि वीज़ा अफसर की सोच के वीज़ा दिंदा। जिहड़ा मेरा भैन भरा कई बार यूएसए अंबैसी में पेश हो चुका है विजिटर वीज़े लिए किसी होर लिए, वो मेरी इस गल सहमत हो गए कि उत्थे 1.5 से 2 मिनट दिता जाता है ਤੁਹਾਡੇ ਮੋਰੇ ਵੀਜ਼ਾ ਅਫਸਰ ਪ੍ਰੂਵ ਕਰਨ ਲਈ। ਉਹਦੇ 'ਚ ਭਾਅ ਜੀ ਤੁਹਾਨੂੰ ਪਹਿਲੀ ਗੱਲ ਤਾਂ ਸੁਣਦੇ ਨਹੀਂ, 1.5-2 ਮਿੰਟ ਦਾ ਟਾਈਮ ਹੁੰਦਾ, ਸੋ ਉਹਦੇ 'ਚ ਸਿਰਫ ਤੁਹਾਡੀਆਂ ਅੱਖਾਂ ਪੜ੍ਹਦੇ ਆ, ਤੁਹਾਡੀ ਜ਼ੁਬਾਨ ਦੀ ਭਾਸ਼ਾ 'ਤੇ ਕਦੇ ਜਾਂਦੇ ਨਹੀਂ, ਕਿਉਂਕਿ ਹਰ ਇੱਕ ਬੰਦਾ ਜੇ ਕੋਈ ਵਿਜ਼ਟਰ ਵੀਜ਼ੇ ਲੈਣ ਜਾ ਰਿਹਾ ਤਾਂ ਉਹ ਕਹੂਗਾ ਕਿ ਜੀ ਮੈਂ ਹੋਟਲ 'ਚ ਰਹਿਣਾ ਚਾਹੁੰਦਾ ਜਾਂ ਰਿਸ਼ਤੇਦਾਰ ਕੋਲ ਰਹਿਣਾ ਚਾਹੁੰਦਾ ਜਾ ਕੇ ਵਾਪਸ ਆਊਂਗਾ। ਸੋ ਮੂੰਹ ਤੋਂ ਤੁਹਾਨੂੰ ਇਹੋ ਕਹਿਣਾ, ਵੀਜ਼ਾ ਅਫਸਰ ਤੁਹਾਡੇ ਕਦੀ ਜ਼ੁਬਾਨ ਨਹੀਂ ਸੁਣਦਾ, ਤੁਹਾਡੀ ਅੱਖਾਂ ਪੜ੍ਹਦਾ, ਇਹਦੀ ਨੀਤ ਹੈਗੀ ਹੈ ਵਾਕਈ ਰਹਿਣ ਦੀ, ਇਹ ਵਾਕਈ ਘੁੰਮ ਫਿਰ ਕੇ ਵਾਪਸ ਆ ਜਾਊਗਾ। ਸੋ ਬੇਸਿਕਲੀ ਉਹ ਸਾਈਕੋਲੋਜੀਕਲੀ ਬੰਦੇ ਨੂੰ ਪੜ੍ਹਦੇ ਨੇ ਕਿ ਰੀਡ ਕਰਦੇ ਨੇ, ਅਸੈਸ ਕਰਦੇ ਨੇ ਕਿ ਬੱਚੇ ਦੀ ਇੰਟੈਂਸ਼ਨ ਜਾਂ ਉਸ ਬੰਦੇ ਦੀ ਇੰਟੈਂਸ਼ਨ ਜੋ ਐਪਲੀਕੇਸ਼ਨ ਵਿੱਚ ਲਿਖ ਰਿਹਾ ਉਹ ਹੈ ਵੀ ਕਿ ਨਹੀਂ। ਮੈਂ ਵਿਜ਼ਟਰ ਵੀਜ਼ੇ ਨੂੰ ਛੱਡ ਕੇ ਮੈਂ ਹੁਣ ਫਿਲਹਾਲ ਸਟੂਡੈਂਟ ਵੀਜ਼ੇ ਦੀ ਗੱਲ ਕਰ ਰਿਹਾ ਹਾਂ। ਪੋਸੀਬਿਲਟੀਜ਼ ਕੀ ਨੇ? ਪੋਸੀਬਿਲਟੀਜ਼ ਕੀ ਹੈ? ਯੂਐਸਏ ਦੇ ਰੀਸੈਂਟਲੀ ਸਾਡੇ ਆਰ ਐਸ ਗਲੋਬਲ 3 ਵੀਜ਼ੇ ਸਾਡੇ ਆਏ ਆ, ਐਂਡ ਤੁਸੀਂ ਇਹ ਚੀਜ਼ ਸੁਣ ਕੇ ਹੈਰਾਨ ਹੋਵੋਗੇ ਕਿ ਉਸ 3 ਦੇ 3 ਬੱਚੇ ਵਿਦਆਊਟ ਆਇਲਟਸ ਸੀਗੇ। ਬਟ ਫਿਰ ਇੱਥੇ ਇੱਕ ਚੀਜ਼ ਫਿਰ ਕਲੀਅਰ ਕਰ ਦੂੰਗਾ, ਜਿਵੇਂ ਕਿ ਨਿਊਜ਼ੀਲੈਂਡ ਆਪਾਂ ਵਿਦਆਊਟ ਆਇਲਸ ਇੰਨਾ ਕੁ ਜ਼ਿਆਦਾ ਪ੍ਰਮੋਟ ਕਰ ਦਿੱਤਾ, ਸਾਡੇ ਏਜੰਟਸ ਭਰਾਵਾਂ ਨੇ ਮਾਰਕੀਟ 'ਚ ਇੰਨਾ ਜ਼ਿਆਦਾ ਇੱਕ ਹਵਾ ਬਣ ਚੁੱਕਾ ਕਿ ਵਿਦਆਊਟ ਆਇਲਸ ਨਿਊਜ਼ੀਲੈਂਡ, ਵਿਦਆਊਟ ਆਇਲਸ ਨਿਊਜ਼ੀਲੈਂਡ, ਜਿੰਨੀ ਗਿਣਤੀ ਦੇ ਵਿੱਚ ਭਰਮਾਰ ਦੇ ਵਿੱਚ ਕੇਸ ਲੱਗ ਰਹੇ ਨੇ, ਉਨੀ ਗਿਣਤੀ 'ਚ ਭਰਮਾਰ ਵਿੱਚ ਰਿਫਿਊਜ਼ ਵੀ ਹੋ ਰਹੇ ਨੇ, ਕਿਉਂਕਿ ਬੱਚੇ ਵਿਦਆਊਟ ਆਇਲਸ ਦੇ ਨਾਂ 'ਤੇ ਠੱਗੇ ਜਾ ਰਹੇ, ਆਪਣੀ ਜੋ ਵੀ ਪ੍ਰੋਸੈਸਿੰਗ ਫੀਸ ਦੇ ਨਾਂ 'ਤੇ ਏਜੰਟ ਆਪਣੀ ਹੱਟੀਆਂ ਚਲਾ ਰਹੇ ਆ। ਬਟ ਉਸ ਬੱਚੇ ਨੂੰ ਇਹ ਨਹੀਂ ਕਦੀ ਦੱਸਿਆ ਜਾਂਦਾ ਕਿ ਵਿਦਆਊਟ ਆਇਲਸ ਹੈ ਬਟ ਇੰਗਰੇਜ਼ੀ ਜ਼ਰੂਰੀ ਹੈ, ਤੇਰੀ ਇੰਟਰਵਿਊ ਵੀ ਹੋਣੀ ਹੈ। ਸੋ ਮੈਂ ਯੂਐਸਏ ਪ੍ਰਮੋਟ ਕਰਨ ਤੋਂ ਪਹਿਲਾਂ ਇਹ ਚੀਜ਼ ਪਹਿਲਾਂ ਕਲੀਅਰ ਕਰ ਦੇਣੀ ਚਾਹੂੰਗਾ ਕਿ ਉਹ ਬੱਚਾ ਜਿਹੜਾ ਅੰਗਰੇਜ਼ੀ 'ਚ ਉੱਥੇ ਜਾ ਕੇ ਪੜ੍ਹ ਸਕਦਾ ਉਹਦੇ ਲਈ ਯੂਐਸਏ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ, ਜਿਹੜਾ ਬੱਚਾ ਉੱਥੇ ਜਾ ਕੇ ਅੰਗਰੇਜ਼ੀ ਵਿੱਚ ਨਹੀਂ ਪੜ੍ਹ ਸਕਦਾ ਉਹਦੇ ਲਈ ਯੂਐਸਏ ਦਾ ਵੀਜ਼ਾ ਨਹੀਂ ਲੱਗ ਪਾਏਗਾ। ਕਦੀ ਇੱਥੇ ਆਈਲੈਟਸ ਦੀ ਰਿਕੁਆਇਰਮੈਂਟ ਦੱਸੀ ਜਾਂਦੀ ਹੈ, ਕਦੀ ਵਿਦਆਊਟ ਆਈਲੈਟਸ, ਕਦੀ ਟੋਫਲ, ਬਿਲਕੁਲ। ਸੋ ਇਹ ਸਟੂਡੈਂਟ ਇੱਥੇ ਹੀ ਕਨਫਿਊਜ਼ ਰਹਿ ਜਾਂਦਾ ਵੀ ਵਾਕਈ ਯੂਐਸਏ ਮੰਗਦਾ ਕੀ ਹੈ। ਯੂਐਸਏ ਬੇਸਿਕਲੀ ਜਿਵੇਂ ਤੁਸੀਂ ਦੱਸ ਰਹੇ ਹੋ ਇੱਕ ਲੈਂਗੁਏਜ ਕਮਾਂਡ ਮੰਗਦਾ, ਇੱਕ ਵਧੀਆ ਕਮਿਊਨੀਕੇਸ਼ਨ ਲੈਵਲ ਜਿਹੜਾ ਉਹ ਮੰਗਦਾ। ਬਿਲਕੁਲ ਜੀ। ਜਿਹਨੂੰ ਤੁਸੀਂ ਦੱਸਿਆ ਮੇਰੇ 3 ਸਟੂਡੈਂਟ ਵੀਜ਼ਾ ਆਏ ਆ ਜਿਹੜੇ ਤੁਹਾਡੇ ਰਿਸ਼ਤੇਦਾਰ ਰੀਸੈਂਟਲੀ, ਹਾਂਜੀ ਆਪਣੇ ਰਿਸ਼ਤੇਦਾਰ, ਹਾਂਜੀ।
ਕੀ ਪ੍ਰੋਫਾਈਲ ਸੀਗੇ ਉਹਨਾਂ ਦੇ ਕੀ ਰਿਕੁਆਇਰਡ ਹੈ ਵੀਜ਼ਾ ਆਫੀਸਰ ਕੀ ਸੋਚ ਕੇ ਕੀ ਪ੍ਰੋਫਾਈਲ ਦੇਖ ਕੇ ਵੀਜ਼ਾ ਦਿੰਦਾ थैंक यू भाजी मैं उही चीज़ बोलना चाह रहा है कि बेसिकली जो आप पिछले 6 महीने की रिसर्च तो बाद नतीजे से पहुंचे हैं कि वह की देख के वीज़ा देंगे ने पहली चीज़ बच्चा रीसेंट पास आउट होना चाहिए जे कहो जी अज 2005 बच्चा 12वीं पास है तो अज 9 सालों बाद अंदर कोई यहोजा भूत आ गया जो अंदर आवाज़ आ गई अंतरात्मा आवाज़ कि मैं USA पढ़ने जाना चाहता वीज़ा अफसर बड़े सियाने हैं वीज़ा नहीं लगेगा 2012, 2013, 2014 तुम प्लस टू पास आउट हो ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਆਪਣੀ ਅਗਲੇਰੀ ਪੜ੍ਹਾਈ ਲਈ ਫਰਦਰ ਸਟੱਡੀ ਲਈ ਜਾ ਸਕਦੇ ਹੋ ਜਿਹੜੇ ਰੀਸੈਂਟਲੀ 3 ਵੀਜ਼ਾ ਆਏ ਸੀ ਉਹਨਾਂ 'ਚੋਂ ਇੱਕ ਮੁੰਡਾ 2014 ਪਾਸ ਆਊਟ ਸੀਗਾ ਦੋ ਬੱਚੇ 2012 ਪਾਸ ਆਊਟ ਸੀਗੇ ਸੋ ਹੁਣ ਜਿਹੜਾ ਉਹਨਾਂ ਦਾ 2 ਸਾਲ ਦਾ ਗੈਪ ਸੀਗਾ ਉਹਦੇ 'ਚ ਉਹਨਾਂ ਨੇ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੇ ਅੱਗੇ ਡਿਗਰੀ ਵੀ ਸ਼ੁਰੂ ਕੀਤੀ ਬਟ ਉਹਨਾਂ ਨੇ ਜੈਨੂਅਨ 1 ਸਾਲ ਦਾ ਆਪਣਾ ਡਿਪਲੋਮਾ ਕੀਤਾ ਸੀ ਕੰਪਿਊਟਰ ਦਾ ਹਾਰਡਵੇਅਰ ਦਾ ਐਂਡ ਨਾਲ 1 ਸਾਲ ਉਹਨੇ ਜੋਬ ਦਾ ਐਕਸਪੀਰੀਅੰਸ ਸੀਗਾ ਕੰਪਿਊਟਰ ਅਸੈਂਬਲਿੰਗ ਦਾ ਕੰਮ ਕਰਦੇ ਸੀ ਕਿਸੇ ਆਫਿਸ ਕਿਸੇ ਕੰਪਨੀ ਦੇ ਵਿੱਚ ਉਹਨੇ ਆਪਣੇ ਡਿਪਲੋਮਾ ਲਗਾਏ ਆਪਣੇ ਐਕਸਪੀਰੀਅੰਸ ਲੈਟਰ ਲਗਾਏ ਸੈਲਰੀ ਸਟੇਟਮੈਂਟਸ ਲਗਾਈਆਂ ਆਪਣੀ SOP ਬਣਾਈ USA ਦਾ ਵੀਜ਼ਾ 90% ਤੁਹਾਡੀ SOP ਤੇ ਡਿਪੈਂਡ ਕਰਦਾ ਹੈ ਕਿਉਂਕਿ ਤੁਸੀਂ ਪਹਿਲਾਂ ਫਾਈਲ ਜਮ੍ਹਾਂ ਕਰਾਉਣ ਜਾਂਦੇ ਹੋ 1 ਦਿਨ 2 ਦਿਨ ਪਹਿਲਾਂ ਉਸ ਤੋਂ ਬਾਅਦ ਤੁਹਾਡੀ ਨੈਕਸਟ ਡੇ ਜਾਂ 2-3 ਦਿਨ ਬਾਅਦ ਤੁਹਾਡੀ ਜਿੱਦਣ ਫਿਜ਼ੀਕਲ ਇੰਟਰਵਿਊ ਵਾਲੀ ਤੁਹਾਨੂੰ ਡੇਟ ਮਿਲਦੀ ਹੈ ਉਸ ਤੋਂ ਪਹਿਲਾਂ ਵੀਜ਼ਾ ਅਫਸਰ ਤੁਹਾਡੀ ਪੂਰੀ ਫਾਈਲ ਨੂੰ ਚੰਗੀ ਤਰ੍ਹਾਂ ਪੜ੍ਹ ਲੈਂਦਾ ਸਟੱਡੀ ਕਰ ਲੈਂਦਾ ਕਿ ਇਹ ਬੱਚਾ ਹੈ ਕੀ ਚਾਹੁੰਦਾ ਕੀ ਹੈ ਜੋ ਕੋਰਸ ਲੈਣ ਜਾ ਰਿਹਾ ਵਾਕਈ ਪੜ੍ਹਨਾ ਚਾਹੁੰਦਾ ਕਿ ਸਿਰਫ ਇੱਕ USA ਪਹੁੰਚਣ ਦਾ ਬਹਾਨਾ ਉਹ ਸਾਰੀਆਂ ਚੀਜ਼ਾਂ ਤੁਹਾਡੀ SOP 'ਚ ਕਲੀਅਰ ਹੋਣੀ ਚਾਹੀਦੀਆਂ ਜੇ ਮੈਂ ਗੱਲ ਕਰਾਂ ਇੰਟਰਵਿਊ ਦੀ ਉਹ ਤਾਂ ਸਿਰਫ ਇੱਕ ਬਹਾਨਾ ਕਿਉਂਕਿ ਉੱਥੇ ਸਿਰਫ 1.5 ਤੋਂ 2 ਮਿੰਟ ਦਾ ਟਾਈਮ ਹੈ ਐਂਡ 1.5-2 ਮਿੰਟ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਆਪਣੇ ਆਪ ਨੂੰ ਵਧੀਆ ਤਰੀਕੇ ਜਸਟੀਫਾਈ ਕਰ ਸਕਦਾ ਜੀ ਮੈਂ ਫਲਾਣਾ ਸਿੰਘ ਮੈਂ ਇੱਥੋਂ ਦਾ ਰਹਿਣ ਵਾਲਾ ਮੈਂ ਆਹ ਪੜ੍ਹਾਈ ਕੀਤੀ ਮੈਂ ਆਹ ਪੜ੍ਹਨਾ ਚਾਹੁੰਦਾ ਬੇਸਿਕਲੀ ਜਿਹੜੇ 1.5-2 ਮਿੰਟ ਨੇ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਹਮੇਸ਼ਾ ਹੀ ਸੁਣਨ ਦੇ ਵਿੱਚ ਆਉਂਦਾ 1.5-2 ਮਿੰਟ ਆਪਣੇ ਆਪ ਨੂੰ ਪ੍ਰੂਵ ਕਰਨ ਲਈ ਦਿੱਤੇ ਜਾਂਦੇ ਬਿਲਕੁਲ ਜੀ ਉਹਦੇ 'ਚ ਕੀ ਕੌਨਫੀਡੈਂਟ ਦੇਖਿਆ ਜਾਂਦਾ ਬੱਚਾ ਕਿੰਨਾ ਕੁ ਹੈ ਜਾਂ ਖਾਸ ਕੋਈ ਸਵਾਲ ਜਿਹੜੇ ਕੀਤੇ ਜਾਂਦੇ ਜਿਹਦਾ ਬੱਚੇ ਨੇ ਜਵਾਬ ਐਕਸਪਲੇਨੇਸ਼ਨ ਦੇਣੀ ਹੁੰਦੀ ਹੈ ਨਹੀਂ ਭਾਜੀ ਜਿਹੜੀ 1.5-2 ਮਿੰਟ ਸਿਰਫ ਉਹਦਾ ਨਾਮ ਪੁੱਛਦੇ ਆ ਜੀ ਹਾਂਜੀ ਮਿਸਟਰ ਸਿੰਘ ਹਾਂਜੀ ਮਿਸਟਰ ਵਰਮਾ ਜੋ ਵੀ ਹੋ ਤੁਸੀਂ ਕਿਉਂ ਜਾਣਨਾ ਚਾਹੁੰਦੇ ਹੋ ਬੱਚਾ ਕਹਿੰਦੇ ਮੈਂ ਸਟੱਡੀ ਕਰਨਾ ਚਾਹੁੰਦਾ ਵਿਚ ਕਾਲਜ ਦਿਸ ਕਾਲਜ ਵਿਚ ਕੋਰਸ ਦਿਸ ਕੋਰਸ ਇਹਨਾਂ 5-6 ਸਵਾਲਾਂ ਤੋਂ ਕਦੀ ਅਸੈਸ ਨਹੀਂ ਕਰਦੇ ਉਹ ਪਹਿਲਾਂ ਅਸੈਸ ਕਰ ਚੁੱਕੇ ਹੁੰਦੇ ਆ ਤੁਹਾਡੀ ਫਾਈਲ ਵੇਖ ਕੇ ਤੁਹਾਡੀ ਫਾਈਲ ਦੇਖ ਕੇ ਉਹਨੇ ਆਪਣਾ 90% ਪਹਿਲਾਂ ਮੂਡ ਬਣਾ ਲਿਆ ਹੁੰਦਾ ਕਿ ਆਪਾਂ ਇਸ ਐਪਲੀਕੈਂਟ ਨੂੰ ਵੀਜ਼ਾ ਦੇਣਾ ਜਾਂ ਨਹੀਂ ਦੇਣਾ 10% ਉਹਨਾਂ ਦਾ ਡਿਸੀਜਨ ਚੇਂਜ ਹੋ ਸਕਦਾ ਬੱਚੇ ਦੀ ਅੱਖਾਂ ਪੜ ਕੇ ਯੈਸ ਤੁਸੀਂ ਕੌਨਫੀਡੈਂਸ ਲੈਵਲ ਦੀ ਗੱਲ ਕੀਤੀ ਹੈ ਉਸ ਕੌਨਫੀਡੈਂਸ ਲੈਵਲ ਦੇ ਵਿੱਚ ਉਹ ਤੁਹਾਡਾ ਕੌਨਫੀਡੈਂਸ ਲੈਵਲ ਅੱਖਾਂ 'ਚ ਹੋਣਾ ਚਾਹੀਦਾ ਕਿ ਯਾਰ ਵਾਕਈ ਹੁਣ ਮੇਰੇ ਅੰਦਰ ਕੋਈ ਸੱਚਾਈ ਹੈ ਅੱਜ ਜੇ ਮੈਂ ਇੱਥੇ ਬੈਠ ਕੇ ਮੰਚ ਤੇ ਗੱਲ ਕਰ ਰਿਹਾ ਮੈਨੂੰ ਪਤਾ ਜੋ ਮੈਂ 3 ਵੀਜ਼ੇ ਲਵਾਏ ਮੇਰੇ ਕੋਲ ਹੈਗੇ ਆ ਜੇ ਕੱਲ ਨੂੰ ਕੋਈ ਬੰਦਾ ਕਹੂਗਾ ਭਾਜੀ ਦਿਖਾਓ ਵੀਜ਼ੇ ਮੈਂ ਕਹਿੰਦਾ ਭਾਜੀ ਹਲ ਫੜੋ ਮੈਂ ਕੌਨਫੀਡੈਂਟ ਹਾਂ ਨਾ ਭਾਜੀ ਉਹੀ ਤੁਸੀਂ ਗੱਲ ਕੀਤੀ ਵੀ 2012 ਪਾਸ ਆਊਟ ਵੀ ਬੱਚਾ ਸੀਗਾ ਬਟ ਜੈਨੂਇਨ ਸੀਗਾ 1 ਸਾਲ ਦਾ ਕੰਪਿਊਟਰ ਹਾਰਡਵੇਅਰ ਡਿਪਲੋਮਾ ਪਲੱਸ 1 ਸਾਲ ਦੀ ਜੌਬ ਉਹ ਜੈਨੂਇਨਟੀ ਜਿਹੜੀ ਉਹ ਕਾਊਂਟ ਕਰਦੀ ਹੈ ਜਿਹੜਾ ਜੈਨੂਇਨ ਹੈ ਉਹ ਹਮੇਸ਼ਾ ਕੌਨਫੀਡੈਂਟ ਰਹੇਗਾ ਮੋਰ ਓਵਰ ਇਹਦੇ ਨਾਲ ਭਾਜੀ ਉਹਨਾਂ ਬੱਚਿਆਂ ਨੇ ਆਪਣੀ SOP ਆਪ ਬਣਾਈ ਉਹਨਾਂ ਬੱਚੇ ਨੇ ਪਹਿਲਾਂ ਪੰਜਾਬੀ 'ਚ SOP ਬਣਾਈ ਉਹਨੂੰ ਇੰਗਲਿਸ਼ ਟ੍ਰਾਂਸਲੇਟ ਕੀਤਾ ਮੈਂ ਉਹਦੀ ਗ੍ਰਾਮੈਟੀਕਲੀ ਹੈਲਪ ਕੀਤੀ ਉਹਨਾਂ ਨੇ SOP 'ਚ ਘੱਟੋ ਘੱਟ 2-2.5 ਪੇਜਾਂ ਦੀ SOP ਸੀਗੀ ਪਤਨੀ ਵੀਜ਼ਾ ਅਫਸਰ ਨੇ ਪੂਰੀ ਪੜ੍ਹੀ ਜਾਂ ਨਹੀਂ ਪੜ੍ਹੀ ਇਹ ਚੀਜ਼ ਮੈਂ ਨਹੀਂ ਦਾਅਵੇ ਨਾਲ ਕਹਿ ਸਕਦਾ ਬਟ SOP ਵਿੱਚ ਇੰਨੀਆਂ ਚੀਜ਼ਾਂ ਕਲੀਅਰ ਕਰ ਦਿੱਤੀਆਂ ਗਈਆਂ ਸੀਗੀਆਂ ਕਿ ਕੋਈ ਬੰਦਾ SOP ਪੜ੍ਹਨ ਤੋਂ ਬਾਅਦ ਇਹ ਨਹੀਂ ਸੋਚ ਸਕਦਾ ਕਿ ਇਹ ਵਾਕਈ ਬੰਦਾ ਪੜ੍ਹਨ ਵਾਲਾ ਨਹੀਂ ਹੈਗਾ ਉਹਨਾਂ ਨੇ ਕਿਉਂਕਿ ਸੱਚਾਈ ਨਾ ਜੋ ਸੱਚਾਈ ਨੂੰ ਕਿਸੇ ਉਹ ਕਹਿੰਦੇ ਨਾ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਸੋ ਜੋ ਚੀਜ਼ਾਂ ਸੀ ਬੰਦੇ ਨੇ ਆਪਣਾ ਅੰਦਰ ਉਹਨੇ ਆਪਣੀ ਫੀਲਿੰਗਸ ਕੱਢ ਕੇ ਪੇਪਰ ਤੇ ਲਿਖ ਦਿੱਤੀਆਂ ਕਿ ਯਾਰ ਆਹ ਸੀ ਮੇਰੇ ਹਾਲਾਤ ਮੈਂ USA ਸ਼ੁਰੂ ਤੋਂ ਜਾਣਾ ਚਾਹੁੰਦਾ ਸੀ ਮੇਰਾ ਸੁਪਨਾ ਸੀ ਜੋ ਵੀ ਆਪਣੀ ਫੀਲਿੰਗਸ ਸੀਗੀਆਂ ਤਿੰਨਾਂ ਨੇ SOP ਆਪ ਲਿਖੀ ਉਹਨੂੰ ਸੋਹਣੇ ਤਰੀਕੇ ਸਜਾ ਕੇ ਅੱਖਰਾਂ ਦੇ ਵਿੱਚ ਵੀਜ਼ਾ ਅਫਸਰ ਦੇ ਮੋਰੇ ਫਾਈਲ ਦੇ ਵਿੱਚ ਪੇਸ਼ ਕੀਤਾ ਗਿਆ ਉਸ SOP ਨੂੰ ਪੜ੍ਹ ਕੇ ਜਿਹੜੀ ਬਸ 2-3 ਮਿੰਟ ਦੀ ਇੰਟਰਵਿਊ ਹੋਈ ਬੱਚਿਆਂ ਨੇ ਆਪਣੀ ਇੰਟਰਵਿਊ ਕਲੀਅਰ ਕੀਤੀ ਐਂਡ ਸ਼ਾਮ ਨੂੰ ਸੇਮ ਡੇ ਉਹਨਾਂ ਨੂੰ ਪਾਸਪੋਰਟ ਦੇ ਦਿੱਤੇ ਗਏ 4.5-5 ਸਾਲ ਦੇ ਵੀਜ਼ੇ ਲੱਗੇ ਸੋ ਮੈਂ ਵਿਦਆਊਟ ਡਾਊਟ ਪ੍ਰਮੋਟ ਕਰਨ ਲਈ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਅੰਗਰੇਜ਼ੀ ਜ਼ਰੂਰੀ ਹੈ ਦੋਸਤੋ ਤੁਸੀਂ ਅੱਜ USA ਦਾ ਵੀਜ਼ਾ ਲੈ ਕੇ ਸਟੱਡੀ ਵੀਜ਼ਾ 'ਤੇ ਚਲੇ ਜਾਂਦੇ ਹੋ ਬਾਅਦ 'ਚ ਉੱਥੇ ਜਾ ਕੇ ਪੜ੍ਹ ਨਹੀਂ ਪਾਓਗੇ ਅਗਲੇ ਸੁਪਨੇ ਸਾਕਾਰ ਨਹੀਂ ਹੋਣਗੇ ਉੱਥੇ ਜਾ ਕੇ ਤੁਹਾਡੀ ਪੜ੍ਹਾਈ ਨਹੀਂ ਹੋਣੀ ਤੁਹਾਨੂੰ ਵਾਪਸ ਆਉਣਾ ਪੈਣਾ ਫਾਇਦਾ ਕੋਈ ਨਹੀਂ ਸੋ ਪੜ੍ਹਨਾ ਜ਼ਰੂਰੀ ਹੈ ਤੁਸੀਂ ਇੱਥੇ ਗੱਲ ਕੀਤੀ ਹੈ ਕੌਨਫੀਡੈਂਸ ਹੋਣ ਦੀ ਤੇ ਪੜ੍ਹਨ ਦੀ ਤੇ ਇੰਗਲਿਸ਼ ਆਉਣ ਦੀ ਬਿਲਕੁਲ ਇੱਥੇ ਕਮਿਊਨੀਕੇਸ਼ਨ ਲੈਵਲ ਬਹੁਤ ਵਧੀਆ ਚਾਹੀਦਾ ਕਿਉਂਕਿ ਤੁਸੀਂ US ਵਰਗੀ ਕੰਟਰੀ ਦੇ ਵਿੱਚ ਪੜ੍ਹਨ ਜਾ ਰਹੇ ਹੋ ਹੈਜ਼ਿਟੇਸ਼ਨ ਨਹੀਂ ਚਾਹੀਦੀ ਸੈਲਫ ਕੌਨਫੀਡੈਂਟ ਬੱਚਾ ਖਾਸ ਕਰ ਜੈਨੂਇਨ ਬੱਚਾ ਚਾਹੀਦਾ ਇੱਕ ਬਹੁਤ ਵੱਡੀ ਮਾਰਕੀਟ ਹੈ USA ਦੀ ਬਹੁਤ ਜ਼ਿਆਦਾ ਕਰੇਜ਼ ਹੈ USA ਦਾ ਬਟ ਹੁੰਦਾ ਕੀ ਹੈ ਪ੍ਰਮੋਸ਼ਨ ਦੇਖੀ ਜਾਂਦੀ ਹੈ ਪ੍ਰਮੋਟ ਕੀਤਾ ਜਾਂਦਾ USA ਨੂੰ ਬਟ ਜਦੋਂ ਬੱਚੇ ਦੀ ਸਕਸੈਸ ਰੇਟ ਦੀ ਗੱਲ ਆਉਂਦੀ ਹੈ ਉਦੋਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਦਾਅਵਿਆਂ ਨੂੰ ਕਿਤੇ ਨਾ ਕਿਤੇ ਡਗਮਗਾਉਂਦਾ ਦੇਖਿਆ ਜਾਂਦਾ ਅਮਰ ਭਾਜੀ ਆਹੀ ਕਾਰਨ ਰਿਹਾ ਕਿ ਪਿਛਲੇ ਇੰਨੇ ਚਿਰ ਤੋਂ ਆਪਾਂ USA ਪ੍ਰਮੋਟ ਨਹੀਂ ਕੀਤਾ ਸੀ ਬਿਕੋਜ਼ ਸਾਨੂੰ ਆਪ ਨੂੰ ਝਟਕਾ ਲੱਗ ਚੁੱਕਿਆ ਸਾਡੇ ਆਪਣੇ 9 ਵੀਜ਼ੇ ਰਿਫਿਊਜ਼ ਹੋ ਗਏ ਸੀ ਸੋ ਬਾਅਦ 'ਚ ਮੈਂ ਆਪਣੀ ਉਸ ਦੇਖਿਆ ਕਿ ਗਲਤੀ ਰਹੀ ਕਿੱਥੇ ਆ ਪ੍ਰੋਬਲਮ ਕੀ ਹੈ ਰਿਸਰਚ ਕੀਤੀ ਗਈ ਰਿਸਰਚ ਕੀਤੀ ਗਈ ਕਿ ਪੰਜਾਬ ਦੇ ਬੱਚਿਆਂ ਦੇ ਨਾਲ ਇਦਾਂ ਕੀ ਹੁੰਦਾ ਸੋ ਉਸ ਚੀਜ਼ ਤੋਂ ਜੋ ਨਤੀਜਾ ਨਿਕਲਿਆ ਉਹਨੂੰ ਜੋੜ ਕੇ ਆਪਾਂ ਦੁਬਾਰਾ ਫਾਈਲ 'ਚ ਪਾਇਆ ਵੀਜ਼ੇ ਲੱਗੇ ਐਂਡ ਇਹ 'ਚ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਨਿਊਜ਼ੀਲੈਂਡ ਕੰਟਰੀ ਦੇ ਵਾਂਗੂ ਇਹਦੇ ਵਿੱਚ ਕੋਈ
ਵੀਜ਼ਾ ਲੱਗਣ ਤੋਂ ਬਾਅਦ ਨਹੀਂ ਭਾਜੀ ਉੱਥੇ ਜਾ ਕੇ ਪੇ ਕਰਨੀ ਹੈ। ਨਿਊਜ਼ੀਲੈਂਡ ਵਿੱਚ ਤਾਂ ਤੁਸੀਂ ਵੀਜ਼ਾ ਸਟੈਂਪ ਕਰਾਉਣ ਤੋਂ ਪਹਿਲਾਂ ਫੀਸ ਦਿੰਦੇ ਹੋ ਨਾ, ਅਪਰੂਵਲ ਹੋਣ ਤੋਂ ਬਾਅਦ, AAP ਹੋਣ ਤੋਂ ਬਾਅਦ। USA ਵਿੱਚ ਤਾਂ ਜਦੋਂ ਤੁਸੀਂ ਵੀਜ਼ਾ ਲੱਗ ਗਏ ਉੱਥੇ ਚਲੇ ਗਏ, ਜਾ ਕੇ ਯੂਨੀਵਰਸਿਟੀ ਨੂੰ ਖੁਦ ਆਪਣੇ ਹੱਥੀਂ ਡਰਾਫਟ ਦਿੰਦੇ ਹੋ। ਸੋ ਏਜੰਟਸ ਲੋਕਾਂ ਦੇ ਨਾਲ ਜਿਹੜੀ ਨਾਲ ਜਿਹੜਾ ਇੱਕ ਠੱਗੀ ਦਾ ਕਾਰਨ ਹੈ ਉਹ ਬਿਲਕੁਲ ਬਾਹਰ ਹੋ ਗਿਆ ਇੱਥੇ। ਸੋ ਇਹਦੇ 'ਚ ਕੀ ਹੈ, ਤੁਸੀਂ ਪਹਿਲਾਂ ਆਪਣੀ ਐਪਲੀਕੇਸ਼ਨ ਫੀਸ ਪੇ ਕਰਦੇ ਹੋ ਜਿਹੜੀ $100-$150 ਹੁੰਦੀ ਹੈ, I-20 ਦੀ ਫੀਸ ਪੇ ਕਰਦੇ ਹੋ, ਅੰਬੈਸੀ ਫੀਸ ਪੇ ਕਰਦੇ ਹੋ। ਸੋ ਆਹ ਨੋਮੀਨਲ ਜੇ ਖਰਚੇ ਪੇ ਕਰਕੇ ਪਲੱਸ ਕੰਸਲਟੈਂਟ ਦੀ ਫੀਸ ਪੇ ਕਰਦੇ ਹੋ, ਸੋ ਤੁਸੀਂ ਇਹ ਨੋਮੀਨਲ ਜੇ ਖਰਚੇ ਪੇ ਕਰਕੇ ਆਪਣਾ ਵੀਜ਼ਾ ਲੈ ਸਕਦੇ ਹੋ। ਅਗਰ ਤੁਹਾਨੂੰ ਵੀਜ਼ਾ ਗ੍ਰਾਂਟ ਹੁੰਦਾ ਤੁਸੀਂ ਜਿਹੜਾ ਡਰਾਫਟ ਯੂਨੀਵਰਸਿਟੀ ਦੀ ਫੀਸ ਦਾ ਜਿਹੜਾ ਤਕਰੀਬਨ ਸਾਲ ਦੀ ਭਾਅ ਜੀ $15,000 to $20,000 ਫੀਸ ਹੈ, ਜੇ ਮੈਂ 6 ਮਹੀਨੇ ਦੀ ਗੱਲ ਕਰਾਂ ਤਾਂ $7,000-$8,000 ਬਣਦੀ ਹੈ, ਤਕਰੀਬਨ 3.5 to 4.5 ਲੱਖ ਰੁਪਇਆ। ਸੋ 8-8.5 ਲੱਖ ਸਾਲ ਦੀ ਫੀਸ ਹੈ, 4 ਕੁ ਲੱਖ ਰੁਪਇਆ ਉਹਦੀ ਸਮੈਸਟਰ ਦੀ ਫੀਸ ਹੈ। ਤੁਸੀਂ 6 ਮਹੀਨੇ ਦੀ ਫੀਸ ਦਾ ਡਰਾਫਟ ਬਣਾ ਲੈਣਾ US ਡਾਲਰ ਦੇ ਵਿੱਚ, ਜਿੰਨੀ ਵੀ ਤੁਹਾਡੀ ਫੀਸ ਹੈ ਉਸ ਯੂਨੀਵਰਸਿਟੀ ਕਾਲਜ ਦੇ ਨਾਮ 'ਤੇ। ਜਦੋਂ ਤੁਹਾਡਾ ਫੋਟੋਕਾਪੀ ਤੁਸੀਂ ਉਹਦੀ ਨਾਲ ਲਗਾਉਣੀ ਹੈ ਫਾਈਲ ਦੇ ਵਿੱਚ, ਜਦੋਂ ਤੁਹਾਡਾ ਵੀਜ਼ਾ ਗ੍ਰਾਂਟ ਹੋ ਜਾਂਦਾ ਤੁਸੀਂ ਉੱਥੇ ਪਹੁੰਚ ਕੇ ਯੂਨੀਵਰਸਿਟੀ 'ਚ ਜਦੋਂ ਇਨਰੋਲਮੈਂਟ ਕਰਾਉਣੀ ਹੈ ਓਰੀਐਂਟੇਸ਼ਨ ਵਾਲੇ ਦਿਨ, ਉਦੋਂ ਤੁਸੀਂ ਆਪਣੀ ਫੀਸ ਦਾ ਡਰਾਫਟ ਜਮ੍ਹਾਂ ਕਰਾਉਣਾ। ਸੋ ਇਹਦੇ 'ਚ ਫੀਸ ਫਸਣ ਦਾ, ਫੀਸ ਮਰਨ ਦਾ, ਪੈਸੇ ਖਰਾਬ ਹੋਣ ਦਾ ਸਵਾਲ ਹੀ ਤਾਂ ਪੈਦਾ ਹੁੰਦਾ। ਫਾਈਨੈਂਸ਼ੀਅਲ ਬੇਸਿਕਲੀ ਸਿਕਿਓਰ ਹੈਗਾ ਬੰਦਾ, ਫਾਈਨੈਂਸ਼ੀਅਲ ਬੰਦਾ ਸਿਕਿਓਰ ਹੈ। ਦੂਸਰੀ ਚੀਜ਼, ਇਹਦੇ 'ਚ ਕੋਈ ਲੰਬੇ ਚੌੜੇ ਫੰਡਸ ਦਿਖਾਉਣ ਦੀ ਲੋੜ ਨਹੀਂ, ਜਿਵੇਂ ਅੱਜ ਮੈਂ ਆਸਟ੍ਰੇਲੀਆ ਦੀ ਗੱਲ ਕਰਾਂ ਜਾਂ ਹੋਰਨਾਂ ਕੰਟਰੀਜ਼ ਵਿੱਚ ਆਪਾਂ ਨੂੰ ਵੱਡੇ ਵੱਡੇ 18-20 ਲੱਖ ਫੰਡ ਦਿਖਾਉਣ ਦੀ ਲੋੜ ਹੈ। ਸੋ USA ਵਿੱਚ ਤਕਰੀਬਨ ਆਪਾਂ ਨੂੰ 12 to 15 ਲੱਖ ਫੰਡ ਦਿਖਾਉਣ ਦੀ ਲੋੜ ਹੈ। ਉਹ ਤੁਹਾਡੇ ਚਾਹੇ ਨਵੇਂ ਨੇ ਚਾਹੇ ਪੁਰਾਣੇ ਨੇ, ਤੁਹਾਡੇ ਕੋਲ ਉਹ ਫੰਡਸ ਅਵੇਲੇਬਲ ਹੈਗੇ ਨੇ, ਜੈਨੂਨ ਤੁਹਾਡੇ ਪੇਰੈਂਟਸ ਤੁਹਾਡੇ 'ਤੇ ਉਹ ਪੈਸੇ ਖਰਚ ਸਕਦੇ ਨੇ। ਇਹ ਸਭ ਚੀਜ਼ਾਂ ਅਸੀਂ ਵੀਜ਼ਾ ਆਫਿਸਰ ਨੂੰ ਇੰਟਰਵਿਊ ਦੇ ਵਿੱਚ ਜਾਂ ਆਪਣੀ SOB 'ਚ ਡਿਕਲੇਅਰ ਕਰਨੀਆਂ। ਸੋ ਮੈਂ ਆਪਣੀ ਉਸ ਗਲਤੀਆਂ ਤੋਂ ਸਿੱਖਿਆ ਕਿ ਮੈਨੂੰ ਹੁਣ ਪਤਾ ਲੱਗਿਆ ਕਿ ਯਾਰ USA ਵਾਲੇ ਚਾਹੁੰਦੇ ਕੀ ਆ, ਵੀਜ਼ਾ ਲੱਗਦਾ ਕਿਵੇਂ। ਸੋ ਜਿਸ ਤਰੀਕੇ ਦੀ ਫਾਈਲ ਇੱਕ ਵੀਜ਼ਾ ਆਫਿਸਰ ਮੰਗਦਾ, ਜਿਸ ਤਰੀਕੇ ਦੀ ਫਾਈਲ ਸਟੂਡੈਂਟ ਇੱਕ ਵੀਜ਼ਾ ਆਫਿਸਰ ਨੂੰ ਚਾਹੀਦਾ, ਉਸ ਤਰੀਕੇ ਦਾ ਸਟੂਡੈਂਟ ਬੱਚਾ ਆਵੇ ਉਹਦਾ ਅਸੀਂ ਕੇਸ ਸਟੱਡੀ ਕਰਾਂਗੇ। ਇਹ ਨਹੀਂ ਕਿ ਹਰ ਕੋਈ ਬੰਦਾ ਆ ਗਿਆ ਮੈਂ ਹਰ ਇੱਕ ਬੰਦੇ ਦਾ ਕੇਸ ਚੱਲੂੰਗਾ, ਨਹੀਂ, ਮੈਂ ਪਹਿਲਾਂ ਉਹਨੂੰ ਅਸੈਸ ਕਰੂੰਗਾ, ਸਟੱਡੀ ਕਰੂੰਗਾ। ਅਗਰ ਲੱਗਦਾ ਕਿ ਉਹਦਾ ਕੇਸ ਮੈਂ ਕਢਵਾ ਸਕਦਾ, ਅੰਦਰੋਂ ਚਾਨਣ ਹੈਗਾ ਮੈਨੂੰ ਕਿ ਮੈਂ 100% ਵੀਜ਼ਾ ਲਵਾ ਸਕਦਾ, ਅੰਦਰੋਂ ਮੈਨੂੰ ਆਪ ਨੂੰ ਗਰੰਟੀ ਮੈਂ ਕਿਸੇ ਨੂੰ ਨਹੀਂ ਦਿੰਦਾ, ਬਟ ਅੰਦਰੋਂ ਮੈਨੂੰ ਜਦੋਂ ਪਤਾ ਲੱਗੂਗਾ ਯਾਰ ਵਾਕਿਆ ਮੁੰਡੇ ਵੀਜ਼ਾ ਆਏ ਨਾ, ਮੈਂ ਤਾਂ ਹੀ ਉਹ ਕੇਸ ਲੈਣ ਨੂੰ ਤਿਆਰ ਹਾਂ, ਅਦਰਵਾਈਜ਼ ਹਰ ਇੱਕ ਕੇਸ ਆਪਾਂ ਅਸੈਪਟ ਹੀ ਨਹੀਂ ਕਰਾਂਗੇ। ਇੱਥੇ ਇੱਕ ਚੀਜ਼ ਬੜੀ ਸੋਹਣੀ ਕਹੀ ਗਈ ਰਹੀ ਸਾਹਿਬ ਵੱਲੋਂ, ਵੀ ਜਿਹੜੇ SOP ਹੈ ਉਹ ਬੜੀ ਇੰਪੋਰਟੈਂਟ ਰੋਲ ਅਦਾ ਕਰਦੀ, ਕਿਉਂਕਿ 2 ਮਿੰਟ ਦੇ ਵਿੱਚ ਆਪਣੇ ਆਪ ਨੂੰ ਪ੍ਰੂਵ ਨਹੀਂ ਕੀਤਾ ਜਾ ਸਕਦਾ, ਪੋਸੀਬਲ ਨਹੀਂ ਹੈ। ਕਾਫੀ ਐਸੀਆਂ ਕੰਡੀਸ਼ਨਸ ਹੁੰਦੀਆਂ ਨੇ ਐਸੇ ਸਮੇਂ ਦੇ ਵਿੱਚ ਬੰਦਾ ਕਈ ਵਾਰੀ ਹੈਜ਼ੀਟੇਟ ਹੋ ਜਾਂਦਾ ਅੰਬੈਸੀ ਦੇ ਵਿੱਚ ਵਿਜ਼ਿਟ ਕਰਕੇ ਵੀਜ਼ਾ ਆਫਿਸਰ ਅੱਗੇ, ਬਟ ਐਕਚੁਅਲ SOP ਦੇ ਵਿੱਚ ਹਰ ਚੀਜ਼ ਕਲੀਅਰ ਹੁੰਦੀ ਹੈ, ਜੋ ਕਿ ਇੱਕ ਵੀਜ਼ਾ ਆਫਿਸਰ ਪਹਿਲੇ ਹੀ ਅੰਡਰਸਟੈਂਡ ਕਰ ਚੁੱਕਾ ਹੁੰਦਾ, ਪੜ੍ਹ ਚੁੱਕਾ ਹੁੰਦਾ, ਉੱਥੋਂ ਹੀ ਡਿਸੀਜ਼ਨ ਮੈਕਸੀਮਮ ਜਿਵੇਂ ਰਾਈ ਸਾਹਿਬ ਨੇ ਕਿਹਾ ਉਹ ਹੋ ਜਾਂਦਾ ਡਿਸੀਜ਼ਨ ਵੀ ਇਹਨੂੰ ਯੈਸ ਕਰਨੀ ਹੈ ਜਾਂ ਨੋ ਕਰਨੀ ਹੈ। ਸਟੂਡੈਂਟ ਆਪ ਕਿੰਨਾ ਕੁ ਰਿਸਰਚ ਕਰਦਾ ਹੈ, ਆਪ ਕਿੰਨੀ ਕੁ ਕੋਸ਼ਿਸ਼ ਕਰਦਾ SOP ਬਾਰੇ, ਕਿੰਨੀ ਕੁ ਕੋਸ਼ਿਸ਼ ਕਰਦਾ ਆਪਣੇ ਆਪ ਦੇ ਕੇਸ ਦੇ ਵਿੱਚ ਇਨਵੋਲਵ ਹੋਣ ਦੀ। ਇਹ ਸਵਾਲ ਕਰਨਾ ਚਾਹੁੰਦਾ ਮੈਂ ਨਵਦੀਪ ਕੁਮਾਰ ਜੀ ਨੂੰ, ਜਿਹੜੇ ਸਾਡੇ ਨਾਲ ਇੱਥੇ RS Global ਦੇ ਦੂਜੇ ਗੈਸਟ ਮੌਜੂਦ ਨੇ, ਕਿਉਂਕਿ ਉਹ ਖੁਦ, ਮੈਂ ਦੱਸ ਦਵਾਂ, ਖੁਦ MBA ਕਰਕੇ ਆਏ ਆ UK ਤੋਂ, ਇੱਕ ਸਟੂਡੈਂਟ ਬੇਸ 'ਤੇ ਗਏ ਸੀਗੇ, ਇੱਕ ਸਟੂਡੈਂਟ ਲਾਈਫ ਦੇਖੀ ਆ ਉਹਨਾਂ ਨੇ, ਉੱਥੇ MBA ਕਰਕੇ UK ਦੇ ਵਿੱਚ ਫਿਰ ਵਾਪਸ ਆਏ। ਨਵਦੀਪ, ਕਿਵੇਂ ਇੱਕ ਸਟੂਡੈਂਟ ਜਦੋਂ ਸੋਚ ਬਣਾਉਂਦਾ ਬਾਹਰ ਜਾਣ ਦੀ, ਤੁਹਾਨੂੰ ਵੀ ਉਹ ਸਮਾਂ ਯਾਦ ਆਉਂਦਾ ਹੋਣਾ, ਕਿੰਨੇ ਕੁ ਰਿਸਰਚ ਕੀਤੀ ਜਾਂਦੀ ਹੈ ਕਿ ਸਿਰਫ ਏਜੰਟ ਦਾ ਹੀ ਭਰੋਸਾ ਕਰਕੇ ਛੱਡ ਦਿੱਤਾ ਜਾਂਦਾ? ਬਿਲਕੁਲ, ਜਿੱਦਾਂ ਮੈਂ ਲਾਸਟ ਵਾਰ ਹੀ ਦੱਸਿਆ ਸੀਗਾ ਕਿ ਬੱਚਾ ਪਹਿਲਾਂ ਇਸ ਚੀਜ਼ ਨੂੰ ਲੈ ਕੇ ਬੈਠਦਾ ਹੈ ਕਿ ਮੈਂ ਕਿੱਥੇ ਜਾਣਾ ਹੈ। ਉਹਦੇ ਉਦੋਂ ਫਰੈਂਡਸ ਫੋਨ ਕਰਨਗੇ ਜਾਂ ਉਹਦੇ ਰਿਲੇਟਿਵ ਫੋਨ ਕਰ ਦਿੰਦੇ ਆ ਕਿ ਬੱਚੇ ਨੂੰ ਸਿਰਫ ਇੱਥੇ ਭੇਜਣਾ ਹੈ। ਮਾਂ ਪਿਓ ਨੂੰ ਤਾਂ ਪਤਾ ਨਹੀਂ ਹੁੰਦਾ ਬੱਚੇ ਦੋਨੇ ਕਿ ਹਾਂ ਆਪਾਂ ਬੱਚੇ ਨੂੰ ਕਿੱਥੇ ਭੇਜਣਾ ਹੈ। ਉਸ ਤੋਂ ਬਾਅਦ ਕੀ ਆਪਾਂ ਬੱਚੇ ਨੇ ਰਿਸਰਚ ਕੀ ਕਰਨੀ, SOP ਕੀ ਬਣਾਉਣੀ, ਅਤੇ ਦਿਮਾਗ 'ਚ ਇੱਕੋ ਹੀ ਕੀੜਾ ਹੁੰਦਾ ਆ ਕਿ ਮੈਂ, ਮੇਰੀ ਮਾਸੀ ਉੱਥੇ ਰਹਿੰਦੀ ਆ, ਮੇਰਾ ਦੋਸਤ ਉੱਥੇ ਰਹਿੰਦਾ ਆ, ਮੈਂ ਉੱਥੇ ਜਾਣਾ ਆ ਜਿੱਥੇ ਮੇਰੇ ਦੋਸਤ ਮੇਰੀ ਹੈਲਪ ਕਰਨਗੇ। ਇਹੀ ਚੀਜ਼ ਨੂੰ ਮੈਂ ਲਾਸਟ ਵਾਰੀ ਉਹਨਾਂ ਨੂੰ ਦੱਸਿਆ ਸੀਗਾ। ਇਸ ਚੀਜ਼ ਲਈ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਆ ਕੇ ਮੇਰੀ ਗੱਲ ਸੁਣੀ ਆ। ਆਫਿਸ ਆਏ, ਉਹਨਾਂ ਨੂੰ ਸਮਝਾਇਆ ਕਿ ਠੀਕ ਹੈ ਜੋ ਮੈਂ ਤੁਹਾਨੂੰ ਕਿਹਾ ਸੀਗਾ ਉਹ ਚੀਜ਼ ਅੱਜ ਵਾਕਈ ਸਹੀ ਹੋ ਰਹੀ ਹੈ। ਬੱਚੇ ਆਸਟ੍ਰੇਲੀਆ ਜਾ ਕੇ ਫੋਨ ਕਰ ਰਹੇ ਮੈਨੂੰ, ਜਿਹੜੇ ਬੱਚੇ ਮੈਂ ਆਸਟ੍ਰੇਲੀਆ ਵੀ ਭੇਜੇ ਆ, ਵੀ ਹਾਂਜੀ ਸਰ ਤੁਹਾਡੀ ਗੱਲ ਨਹੀਂ ਮੰਨੀ, ਅੱਜ ਉਸ ਚੀਜ਼ ਦਾ ਆਪਾਂ ਭੁਗਤਾਨ ਕਰ ਰਹੇ ਹਾਂ। ਬਾਅਦ ਵਿੱਚ ਕੀ ਹੁੰਦਾ, ਬੱਚਾ ਪੜ੍ਹਦਾ ਨਹੀਂ ਹੈ, ਕਹਿੰਦਾ ਕਿ ਹਾਂ ਵੀ ਮੈਂ ਤੁਹਾਡੀ ਗੱਲ ਉਦੋਂ ਮੰਨ ਲੈਂਦਾ ਅਤੇ ਸਭ ਤੋਂ ਬੈਸਟ ਸੀਗਾ, ਪਰ ਹੁਣ ਮੈਂ ਪ੍ਰੋਬਲਮ ਦੇ ਵਿੱਚ ਹਾਂ, ਉੱਥੇ ਜੀ ਕੰਮ ਨਹੀਂ ਮਿਲਿਆ, ਮੇਰੀ ਮਾਸੀ ਜਿਹੜੀ ਆ ਏਅਰਪੋਰਟ 'ਤੇ ਲੈਣੀ ਆ ਜੀ। ਕਾਫੀ ਇਸ ਕਹਿਤਾ ਵੀ ਸੁਣਦੇ ਹਾਂ, ਬੱਚੇ ਡਿਸੀਜ਼ਨ ਤਾਂ ਲੈ ਲੈਂਦੇ ਆਪਣਾ ਵੀ ਮੈਂ ਰਿਸ਼ਤੇਦਾਰਾਂ ਕੋਲ ਜਾਣਾ। ਕਾਫੀ ਦੇ ਵੀ ਹੁੰਦਾ ਵੀ ਜੋ ਕੇਸਿਸ ਸੁਣਨ ਦੇ ਵਿੱਚ ਆਉਂਦੇ ਆ ਵੀ ਜਿਹੜੇ ਰਿਸ਼ਤੇਦਾਰ ਕਰਕੇ ਉੱਥੇ ਗਏ ਸੀ ਉਹ ਲੈਣ ਹੀ ਨਹੀਂ ਆਇਆ। ਹਾਂਜੀ ਹਾਂਜੀ, ਇਹ ਵਾਕਈ ਇੱਦਾਂ ਹੁੰਦਾ, ਆਉਂਦੇ ਇੱਦਾਂ ਦੇ ਕੇਸ ਸਾਹਮਣੇ? ਬਿਲਕੁਲ ਬਿਲਕੁਲ ਸਰ, ਜਦ ਮੈਂ ਖੁਦ ਲਾਸਟ ਵਾਰੀ ਦੱਸਿਆ ਸੀਗਾ ਸ਼ੋਅ ਦੇ ਵਿੱਚ ਕਿ ਮੈਂ ਖੁਦ ਆਪ ਇੰਗਲੈਂਡ ਰਹਿ ਕੇ ਆਇਆ ਸੀਗਾ, ਉੱਥੇ MBA ਕਰਕੇ ਆਇਆ, ਉੱਥੇ ਹਰ ਚੀਜ਼ ਦੀ ਨੌਲੇਜ ਲਈ, ਜਦੋਂ ਕਿਸੇ ਨੇ ਬੱਚੇ ਨੇ ਉੱਥੇ ਆਉਣਾ ਏਅਰਪੋਰਟ 'ਤੇ, ਇੱਕ ਦੋ ਵਾਰੀ ਮੇਰਾ ਸਮਾਂ
बच्चे आके कहिंदे आलो भाजी तुहाडा समान पर सानू दसो अहीं हुण कित्थे रहना मैं कहा क्यों भाजी तुहाडे अपने रिलेशन दे विच तुसीं आए आ ते तुहानू लैण नहीं आए नहीं भाजी सानू कोई लैण नहीं आया हुण दसो की करिए अहीं सड़क ते रहांगे कित्थे रहांगे पढ़ाई करन जा रहे हो ना कि रिश्तेदारी निभाउण उत्थे जाके मासियां मामे चाचे सब बदल जांदे आ सो बेसिकली यार तुहाडा मकसद उस मुल्क च पढ़ाई करन जाना तुसी पढ़ाई नूं चॉइस लैके जाओ यूनिवर्सिटी नूं चॉइस लैके जाओ कदी इह ना कंप्रोमाइज करो कि मेरी मासी उत्थे रहिंदी ते मैनूं इस यूनिवर्सिटी एडमिशन लैणा मंजूर आ चलो असीं इह नहीं कहिंदे सारे ही नहीं लैण आउंदे बट जिहड़े नहीं लैण आउंदे उहनां दा की वापरूगा भाजी मैं मेरे को भी लाइव एग्जाम्पल आ मैं तुहानूं दसां जदों खुद मेरे कोल बच्चा 2012 दी गल कर रहा यूके आ बेचारा मेरे ख्याल 18-19 साल दा सीगा मेरा नाम वी सुखजिंदर सिंह कुछ इदां नाम सी उहदा ते इत्थों बेचारा पहली वार उह जहाज बैठना सी ते उहदे नाल घट्टो घट्ट 25-30 रिश्तेदार अलग अलग गड्डियां भर के आए मैं भी अपने कजन ब्रदर नूं छड्डण गया सी मेरा कजन ब्रदर यूके स्टडी करन गया सी उदों ते उह बेचारे ने कोट पैंट लाया टाई लाई वधिया है दस्तार सजा के उत्थे एयरपोर्ट ते गया मैं कहा यार इह मुंडा कुछ करके आऊगा बड़ा बन ठण के चला तो मेरे कजन के नाल उहदी दोस्ती पै गई कट्ठे इक्को फ्लैट च गए तो मेरे कजन अगे मेरे रिश्तेदार लैन आ गए है ना तो जो उत्थे एयरपोर्ट तो उतरिया साउथ हाल दे सॉरी हिथरो एयरपोर्ट की गल कर रहा वा जो उत्थे एयरपोर्ट तो उतरे तो वह बंदा फोन फान करे जिहड़े बंदे लैन आना फोन ही नहीं चके तो जो घंटा डेढ़ घंटा मेरा नाल कजन देखा कहिंदा यार तुम लैन नहीं आ कहिंदा भाजी लगता का मौका ही आ उह जिहड़ा एयरपोर्ट ते सैड ते बैठा कला रहे लिटरली ये गल कोई मतलब मजाक नहीं कोई चुटकला नहीं कोई सुनी सुनाई गल नहीं जो आप मेरे मैं देखी अपने है ना उत्थे जाके फिर मैंने मेरे कजन ने फोन किया कहता भाई नाल जरा सेगा ना बच्चा तुम भेजा वो कोई लैन नहीं है मैं करा मैं क्या ऐ कर चल नाल रख अज की रात रख कल फिर देख दे की करना फिर उन्होंने अपने नाल रखाया उस बड़े कजन ने बेचारे ने हफ्ता पर नाल रखाया फिर जाके रिश्तेदार ने फोन चक लिया कहता मैं बिजी सी ये जो भी ए बी सी गल्ला सगियां सो य चीज़ सिर्फ एक नवदीप के नाल नहीं हुई या मेरे से क्लाइंट के नाल नहीं हुई बहुत होंगी है बिल्कुल ता ही मैं कह के जाना भावें तुहाडा कोई रिश्तेदार भावें कोई दोस्त आ भावें कोई भी है इतों अपना प्रबंध मित्र पहला करके जाओ उत्थे जाके सब मामे मासियां बदल जाते हैं सारा मैं बलते हो जिन्हें नहीं बोले राही की बोली जा रहे मेरे मासी ने साथ दिता उन्होंने माफी मांग लेना बट यह है कि इतों अपने आप पैरामीटर देख के जाओ अपने आप इतों प्रबंध करके जाओ क्योंकि मकसद उत्थे पढ़ाई करना ना कि किसी मामे मासी को जाके रिश्तेदारी निभा सो हों की नॉर्मली भाई जिदा अब आप कैनेडा की गल करते हैं कोई बच्चे को कोर्स मिल रहा है टोरोंटो ओंटारियो बच्चा कहता जी मेरी मासी रही है वैनकूवर सो कोर्स नहीं मिल रहा सो वो की करता कोर्स ना कॉम्प्रोमाइज करता पहली गल वीजा रिफ्यूज होने चांस बने रहते मिसमैच हो जाता चलो मान लो रब सब भी वीजा लग नहीं गया जो कोर्स पढ़ने जा रहा उस एरिए उस कोर्स की डिमांड ही हैगी आप अगर भी कई बार गल करते हैं कि जिस एरिए जिस पढ़ाई की डिमांड है उत्थे जाना चाहिए आप इस एरिए गोल्ड कोर्स की गल करते हैं टूरी स्पोर्ट है राइट तुम उत्थे हॉस्पिटैलिटी का कोर्स करोगे तो जॉब अवेलेबल हैगी कहोगे जी इतने मैं ऑटोमोबाइल का कोर्स करना या इतने कोर्स करना नर्सिंग का उत्थे डिमांड ही है नहीं गी अब आप पंजाब कह दी कि इतने आप खेती करनी है नारियल की तो इतने नारियल की खेती कितों हो जाएगी सो वो एरिया जिथे ताडे प्रोफेशन ताडे पढ़ाई की डिमांड है वह चूज करो ना कि यह चूज करो कि उत्थे मेरा रिश्तेदार रहिंदा है सौखे रस्ते हमेशा नुकसानदेह होंगे बिल्कुल बिल्कुल सही कहने हो एक वापस मुड़ के मैं फिर सवाल लिया चाहना अमेरिका तक यूएसए तक यूएसए की गल चली है यूएसए भी ज्यादातर पहुंचने की कोशिश हो रही है बिल्कुल पहुंच मुहिम की कोशिश हो रही है जिदे करके रिजैक्शनस लग रही ने जेन्युइन स्टूडेंट्स के अज भी वीजाज लगते हैं बट जे सोच के सिर्फ स्टूडेंट वीजा रस्ता इख्तियार करना चाहते हैं भी यूएसए पहुँच जाएंगे दोस्त है रिश्तेदार है मित्र है किसी का चाचा है मामा है वो जेन्युइन प्रोफाइल नहीं होंगी बनाने की शो करने की कोशिश की जाती है तो जिदे करके रिजैक्शन की फीडबैक मेरे ख्याल ज्यादा मिलती है भाजी देखो मैं पहले भी कह चुका कि जब तक अंदरों सच हैगा ना वो किसी को दसन की लड़ नहीं तुम आप जेन्युइन हो तुम मेरे तो केस लिया हो मैं केस असैस करूँगा स्टडी करूँगा तुम अपना कोर्स खुद रिसर्च करोगे दूजी चीज़ मैं एक होर थोड़ी दसना भुल गया यूएसए के कभी भी प्राइवेट कॉलेज चूज नहीं करना जो भी यूएसए का स्टडी वीजा बारे सोचना है हमेशा स्टेट यूनिवर्सिटीज़ को प्रैफर करो अब साढ़े को तकरीबन 52-53 स्टेट यूनिवर्सिटीज़ ने हर एक स्टेट के कोई बंदा कहता मैं शिकागो पढ़ना चाहना कोई बच्चा कहता कि मैं कैलीफोर्निया पढ़ना चाहना कितने भी पढ़ना चाहते हो हर एक स्टेट यूनिवर्सिटी साढ़े को अवेलेबल है और चीज़ है जी सवाल रहता स्टूडेंट का भी की यह जरूरी है जो यूएसए जाना तो 3-4 कॉलेज यूनिवर्सिटीज़ तो ऑफर लैटर आएगी ता ही जरा I-20 है जो कह जाता भी जरूरी नहीं भाजी जरूरी नहीं गा बट प्रैफरेंस यस बिल्कुल ठीक है टैक्निकली मैं भी इदा ही सलाह दिना बच्चे नू कि एक नहीं घट्टो घट्ट 2 या 3 यूनिवर्सिटीज़ या कॉलेजेस तो एडवांटेज की भाजी वह बेनीफिट है क्योंकि जो तुम इंटरव्यू तुम्हारी होनी है या तुम्हारी SOP लिखी जानी है वीजा अफसर ने पूछना हैव यू बीन रिसर्च्ड
ਤੁਸੀਂ ਰਿਸਰਚ ਕੀਤੀ ਇਸ ਚੀਜ਼ ਨੂੰ ਲੈ ਕੇ ਕਿ ਮੈਂ ਕਿੱਥੇ ਕਿੱਥੇ ਪੜ੍ਹਨਾ ਚਾਹੁੰਦਾ? ਤੇ ਬੱਚਾ ਗੱਲ ਕਹਿ ਸਕਦਾ ਕਿ ਹਾਂਜੀ ਜੀ ਮੈਂ ਦੋ ਤਿੰਨ ਕਾਲਜ ਦੇ ਵਿੱਚ ਦੋ ਤਿੰਨ ਯੂਨੀਵਰਸਿਟੀ ਅਪਲਾਈ ਕੀਤਾ ਸੀਗਾ, ਆਹ ਉਹਨਾਂ ਦੀਆਂ ਆਫਰਸ, ਆਹ ਉਹਨਾਂ ਦੀ I20 ਹੈ। ਸੋ ਇਹ ਚੀਜ਼ ਤੁਹਾਡੀ ਇੱਕ ਫਾਈਲ ਨੂੰ ਕ੍ਰੈਡੀਬਿਲਟੀ ਬਣਾਉਂਦੀ ਹੈ, ਉਹਦੇ 'ਚ ਇੱਕ ਵਧੀਆ ਉਹਨੂੰ ਪੋਜ਼ਿਟਿਵ ਪ੍ਰੋਫਾਈਲ ਬਣਾਉਂਦੀ ਹੈ ਕਿ ਯਸ ਵਾਕਈ ਬੱਚੇ ਨੇ ਰਿਸਰਚ ਕੀਤੀ ਹੈ। ਔਰ ਇਹ ਨਹੀਂ ਕਿ ਸਿਰਫ ਮੈਂ I20 ਮੰਗਾ ਦਿੰਦੀ ਹਾਂ, ਬੱਚੇ ਕੋਲੋਂ ਕਰਾਉਣਾ ਸਭ ਕੁਝ। ਕਾਕਾ ਯੂਨੀਵਰਸਿਟੀ ਵੈਬਸਾਈਟ ਆ, ਪੜ੍ਹ, ਇਹਦੇ ਕੋਰਸ ਦੇਖ, ਇਹਦੇ ਕੰਟੈਂਟਸ ਦੇਖ, ਇਹਦੀ ਫੀਸ ਸਟਰਕਚਰ ਦੇਖ, ਇਹਦਾ ਬੈਚ ਦੇਖ ਕਦੋਂ ਕਦੋਂ ਸ਼ੁਰੂ ਹੋ ਰਿਹਾ, ਔਰ ਤੂੰ ਜਾ ਕੇ ਪੜ੍ਹਨਾ ਕੀ ਹੈ, ਉਹ ਸਾਰਾ ਕੁਝ ਮੈਂ ਬੱਚੇ ਥਰੂ ਕਰਾਉਣਾ। ਤੇ ਫਿਰ ਬੱਚੇ ਨੇ ਕਹਿਣਾ ਭਾਈ ਸਾਹਿਬ ਤੁਹਾਡੇ ਤੋਂ ਮੈਂ ਆਪ ਹੀ ਲਾ ਲੂੰ। ਭਾਜੀ ਮੈਂ ਵੀਜ਼ਾ ਬੱਚੇ ਕੋਲ ਲਾਉਣਾ, ਮੈਂ ਅਸੀਂ ਦੱਸਾਂ ਭਾਜੀ ਮੇਰਾ ਮਕਸਦ, ਮੈਂ ਵੈਸੇ ਚਲੋ ਗੱਲ ਇੱਥੇ ਕਰਨੀ ਬਣਦੀ ਨਹੀਂ, ਬੜੀ ਮਾਫੀ ਚਾਹੁੰਦਾ ਜੇ ਕਿ ਬੁਰੀ ਲੱਗੇ, ਮੈਂ ਚਾਹੁੰਦਾ ਕਿ ਯਾਰ ਇੱਕ ਇਹੋ ਜਿਹਾ ਹਾਲਾਤ, ਇਹੋ ਜਿਹਾ ਟਾਈਮ ਆ ਜਾਏ ਅੱਜ ਤੋਂ 5-7-10 ਸਾਲ ਬਾਅਦ, ਏਜੰਸੀ ਕੰਸਲਟੈਂਟ ਲੋੜ ਹੀ ਨਾ ਪਵੇ, ਮੈਂ ਕੋਈ ਹੋਰ ਕੰਮ ਕਾਰ ਸ਼ੁਰੂ ਕਰ ਲੂੰਗਾ, ਬਟ ਬੱਚੇ ਅਵੇਅਰ ਹੋ ਜਾਣ। ਮੈਂ ਰਾਈ ਸਾਹਿਬ ਬੜੀ ਵਧੀਆ ਸੋਚ ਹੈ, ਬੱਚਾ ਜਦ ਤੱਕ ਅਵੇਅਰ ਨਹੀਂ ਹੁੰਦਾ, ਦੇਖੋ ਕੰਸਲਟੈਂਟ ਦੀ ਲੋੜ ਜ਼ਰੂਰ ਰਹਿੰਦੀ ਹੈ, ਬਿਲਕੁਲ ਭਾਜੀ, ਕਿਉਂ ਇੱਕ ਗਾਈਡ ਕਰਨ ਵਾਲਾ ਬੱਚੇ ਨੂੰ ਚਾਹੀਦਾ, ਬਟ ਜਦੋਂ ਅਵੇਅਰਨੈਸ ਦੀ ਸਵਾਲ ਆਉਂਦਾ, ਅਵੇਅਰਨੈਸ ਦੀ ਗੱਲ ਆਉਂਦੀ ਹੈ ਤਾਂ ਖੁਸ਼ੀ ਹੁੰਦੀ ਹੈ ਵੀ ਕੁਛ ਕੰਸਲਟੈਂਟਸ ਵੀ ਇਹ ਸੋਚ ਰੱਖਦੇ ਨੇ ਬੱਚੇ ਨੂੰ ਖੁਦ ਸਾਰਾ ਕੰਮ ਕਰਨਾ ਚਾਹੀਦਾ। ਠੀਕ ਹੈ, ਗਾਈਡੈਂਸ ਉਹਦੇ ਵਿੱਚ ਕਰਨਾ ਚਾਹੀਦਾ, ਉਹਦੇ ਅੰਡਰਟੇਕਿੰਗ ਦੇ ਇੱਕ ਗਾਈਡੈਂਸ ਦੇ ਥਰੂ ਕਰਨਾ ਚਾਹੀਦਾ। ਦੇਖੋ ਭਾਈ ਮਾਰਗ ਦਰਸ਼ਕ ਇੱਕ ਬਣ ਸਕਦਾ ਕਿ ਤੁਹਾਨੂੰ ਇੱਕ ਸਹੀ ਕੋਰਸ ਸਿਲੈਕਟ ਕਰਾਉਣਾ ਕਿ ਆਹ ਵਾਲੇ ਕੋਰਸ ਦੇ ਆਪਣੇ ਬੈਨੀਫਿਟਸ ਨੇ। ਤੁਸੀਂ ਕਾਲਜਸ ਵਿੱਚ ਵੀ ਅੱਜ ਦੀ ਡੇਟ 'ਚ ਤੁਹਾਡੇ ਕਾਉਂਸਲਰਸ ਹੁੰਦੇ ਨੇ, ਤੁਸੀਂ ਕਿਹੜਾ ਸਬਜੈਕਟ ਚੂਜ਼ ਕਰਨੇ, ਤੁਹਾਨੂੰ ਗਾਈਡ ਕਰਦੇ ਨੇ। ਸੋ ਬੇਸਿਕਲੀ ਇੱਕ ਕੰਸਲਟੈਂਟ ਜਿਹੜਾ ਏਜੰਟ ਬਣ ਚੁੱਕੇ ਨਾ, ਏਜੰਟ ਲਫ਼ਜ਼ ਖਤਮ ਕਰਕੇ ਮੈਂ ਇੱਕ ਕੰਸਲਟੈਂਟ, ਇੱਕ ਕੈਰੀਅਰ ਕਾਉਂਸਲਰ ਬਣਾਉਣਾ ਚਾਹੁੰਦਾ ਕਿ ਯਾਰ ਤੁਸੀਂ ਤੁਹਾਡੇ ਕੋਲ ਬੱਚਾ ਆਉਂਦਾ, ਬੱਚੇ ਨੂੰ ਇੱਕ ਸਲਾਹ ਦਿਓ ਕਿ ਆਹ ਵਾਲਾ ਕੋਰਸ ਤੁਹਾਡੇ ਲਈ ਬੈਟਰ ਹੈ, ਆਹ ਵਾਲਾ ਕਾਲਜ, ਆਹ ਵਾਲੀ ਯੂਨੀਵਰਸਿਟੀ ਇਸ ਕਰਕੇ ਬੈਟਰ ਹੈ, ਪੜ੍ਹਾਈ ਤੋਂ ਬਾਅਦ ਆਹ ਵਾਲੇ ਬੈਨੀਫਿਟਸ ਮਿਲਣਗੇ। ਤੁਸੀਂ ਇੱਕ ਬੱਚਾ ਕੰਸਲਟੈਂਟ ਨੂੰ ਇੱਕ ਮਾਰਗਦਰਸ਼ਕ ਬਣ ਕੇ ਚੱਲੇ, ਇੱਕ ਉਹਦੇ ਨੂੰ ਇਹ ਇਹ ਬਣ ਕੇ ਚੱਲੇ ਕਿ ਮੈਨੂੰ ਮੇਰਾ ਇੱਕ ਸਲਾਹਕਾਰ ਹੈ, ਜਿਹੜਾ ਕਿ ਮੈਨੂੰ ਮੇਰੇ ਮਾਂ ਪਿਓ ਨੇ ਨਹੀਂ ਸਮਝ ਜਾਂ ਨਹੀਂ ਮੈਨੂੰ ਬਹੁਤਾ ਦੱਸ ਸਕਦੇ ਕਿਉਂਕਿ ਉਹਨੇ ਦੁਨੀਆ ਨਹੀਂ ਦੇਖੀ। ਤਾਂ ਕੰਸਲਟੈਂਟ ਨੂੰ ਜਿੰਨਾ ਤਜਰਬਾ ਹੈ ਬਾਹਰ ਬੱਚੇ ਭੇਜਣ 'ਚ, ਬਾਹਰ ਪੜ੍ਹਾਈ ਕਰਾਉਣ ਵਿੱਚ, ਸੋ ਆਪਣੀ ਐਕਸਪਰਟਾਈਜ਼, ਜੋ ਉਹਨੂੰ ਮਹਾਰਤ ਹੈ, ਜੋ ਉਹਦਾ ਤਜਰਬਾ ਹੈ, ਉਹਦੇ ਮੁਤਾਬਕ ਬੱਚੇ ਨੂੰ ਇੱਕ ਸਲਾਹ ਦੇ ਸਕੇ। ਬਟ ਹੁਣ ਹੋ ਵੀ ਚੁੱਕਾ ਕਿ ਕੰਸਲਟੈਂਟ ਜਾਂ ਇਮੀਗ੍ਰੇਸ਼ਨ ਜਿਹੜਾ ਬਿਜ਼ਨਸ ਆ ਜਾਂ ਇੰਡਸਟਰੀ, ਇਹ ਏਜੰਟ ਵਾਈਜ਼ ਬਣ ਚੁੱਕੀ। ਬਿਲਕੁਲ, ਇਹ ਸਵਾਲ ਨਵਦੀਪ ਜੀ ਤੱਕ ਕਰਨਾ ਬਣਦਾ। ਹਾਂਜੀ, ਨਵਦੀਪ ਖੁਦ ਸਟੂਡੈਂਟ ਵੀਜ਼ਾ ਤੇ ਗਏ, ਹਾਂਜੀ, MBA ਕੀਤੀ, ਵਾਪਸ ਆਏ, ਵਾਪਸ ਆ ਕੇ ਇਨਵੋਲਵ ਹੋਏ ਇਸ ਬਿਜ਼ਨਸ ਦੇ ਵਿੱਚ, ਕਾਉਂਸਲਰ ਬਿਜ਼ਨਸ ਕਹਿ ਲਈਏ, ਏਜੰਟ ਜਾਂ ਇੰਡਸਟਰੀ ਕਹਿ ਲਈਏ। ਸਰੀ ਭਾਜੀ, ਇਹ ਖੁਦ ਆਪ ਗਏ ਨੇ, ਇਹ ਕਿਸੇ ਇੱਕ ਏਜੰਟ ਕੰਸਲਟ ਨੂੰ ਗਏ ਨੇ, ਇਹ ਖੁਦ ਅਪਲਾਈ ਕੀਤਾ, ਖੁਦ ਰੈਫਰੈਂਸ ਲਈ, ਖੁਦ ਆਪ ਗਏ ਨੇ, ਹਰ ਚੀਜ਼ ਆਨਲਾਈਨ ਕੀਤੀ ਹੈ। ਤੇ ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਵਾਂ, ਅੱਜ ਜਿਹੜੀ ਆ ਕਿ ਆਪਾਂ ਅਮਰੀਕਾ ਅੱਜ ਬੋਲ ਦਿੱਤਾ ਹੈ ਕਿ ਆਪਾਂ ਸਟੂਡੈਂਟ ਵੀਜ਼ਾ ਦੇ ਰਹੇ ਹਾਂ, ਡੈਫੀਨੇਟਲੀ ਕਾਲਜ ਆਉਣਗੀਆਂ, ਭਾਜੀ ਸਾਡਾ ਬੱਚਾ ਵਾ ਅਮਰੀਕਾ ਪਹੁੰਚਾਉਣਾ ਜੀ। ਨਹੀਂ ਸਰ, ਹੁਣੇ ਦੱਸ ਦਿੰਦਾ, ਆਪਾਂ ਸਟੂਡੈਂਟ ਵੀਜ਼ਾ ਅਪਲਾਈ ਕਰ ਰਹੇ ਹਾਂ, ਬੱਚਾ 21 ਸਾਲ ਦਾ ਹੁੰਦਾ ਭਾਜੀ, ਫੋਨ ਆਉਂਦਾ ਵਾ, ਟੀਵੀ ਸ਼ੋਅ ਦੇਖਦੇ ਆ ਕਿ ਅਮਰੀਕਾ ਭੇਜਦੇ ਆ, ਤੇ ਲੋਕ ਕੀ ਕਰਦੇ, 21 ਸਾਲ ਦਾ ਬੱਚਾ ਫੋਨ ਕਰ ਰਿਹਾ ਜੀ, ਹਾਂਜੀ ਸਰ ਮੈਂ ਅਮਰੀਕਾ ਪਹੁੰਚਣਾ ਵਾ ਮਲਟੀਪਲ ਵੀਜ਼ੇ ਤੇ, ਵਿਜ਼ਟ ਵੀਜ਼ਾ, ਵਿਜ਼ਟ ਵੀਜ਼ਾ। ਇੱਕ ਤਾਂ ਹੋਰ ਬੜਾ ਅਜੀਬ ਜਿਹਾ ਸਵਾਲ ਆਉਂਦਾ ਵੀ 10 ਸਾਲ ਦਾ ਵੀਜ਼ਾ ਖੁੱਲਿਆ ਜੀ। ਭਾਜੀ ਮੈਂ ਇਹਦੇ ਬਾਰੇ ਬੋਲਣਾ ਚਾਹੂੰਗਾ, ਤੁਸੀਂ ਇਹਨਾਂ ਗੱਲ ਕੰਪਲੀਟ ਕਰੋ, ਬਾਅਦ ਚ ਮੇਰੇ ਬਾਰੇ ਕੁਝ ਬੋਲਣਾ ਚਾਹੁੰਦਾ ਹੈਗਾ। ਰਾਈ ਸਰ, ਤੁਸੀਂ ਆ ਜਾਓ, ਇਹੀ ਗੱਲ ਜਵਾਬ ਬੜਿਆਂ ਨੇ ਮੈਨੂੰ ਵੀ ਫੋਨ ਕੀਤਾ ਵੀ ਭਾਜੀ ਉਹਦੇ 10 ਸਾਲ ਦਾ ਵੀਜ਼ਾ USA ਦਾ ਖੁੱਲਿਆ, ਮੈਨੂੰ ਨਹੀਂ ਪਤਾ ਲੱਗਾ ਕਿੱਥੋਂ ਖੁੱਲਿਆ ਕਦੋਂ ਖੁੱਲਿਆ। ਹੱਥ ਜੋੜ ਕੇ ਉਹਨਾਂ ਸਾਰੇ ਲੋਕਾਂ ਅੱਗੇ ਇੱਕ ਰਿਕੁਐਸਟ ਕਰਦਾ, ਯਾਰ ਸਮਝੋ ਸਮਝੋ ਸਮਝੋ, 10 ਸਾਲ ਦਾ ਵੀਜ਼ਾ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਹਰੇਕ ਸਾਲ USA ਜਾਂਦੇ ਆ, ਉਹਨਾਂ ਕੋਲ ਟਾਈਮ ਨਹੀਂ ਹੈਗਾ ਕਿ ਬਾਰ ਬਾਰ ਅੰਬੈਸੀ ਦੇ ਗੇੜੇ ਮਾਰਨ। ਅੰਬੈਸੀ ਕਹਿੰਦੀ ਠੀਕ ਆ ਮਿੱਤਰਾ, ਤੂੰ ਇੱਕ ਵੀਜ਼ਾ ਲੈ ਲੈ 10 ਸਾਲ ਦਾ, ਤੂੰ ਮਹੀਨਾ ਦੋ ਮਹੀਨੇ ਰਹਿ ਕੇ ਵਾਪਸ ਆ ਜਾਏਗਾ। ਕਈ ਤਾਂ ਗਰੰਟੀਆਂ ਦੇਈ ਜਾਂਦੇ ਵੀ ਇੰਨੇ ਪੈਸੇ ਦਿਓ 10 ਸਾਲ ਦਾ ਵੀਜ਼ਾ ਲਵਾ ਦਾਂਗੇ। ਚਲੋ ਭਾਜੀ, ਉਹਨਾਂ ਗਰੰਟੀ ਵਾਲੇ ਨੂੰ ਰੱਬ ਸਮਤ ਬਖਸ਼ੇ, ਮੈਂ ਨਾ ਉਹਨਾਂ ਲੋਕਾਂ ਬਾਰੇ ਕੁਝ ਕਹਿਣਾ ਚਾਹੂੰਗਾ, ਅੱਗੇ ਬਥੇਰੇ ਤਵੇ ਲੱਗ ਚੁੱਕੇ ਲੋਕਾਂ ਦੇ। ਸੋ ਉਹ ਮਲਟੀਪਲ ਐਂਟਰੀ ਹੁੰਦੀ ਹੈ 10 ਸਾਲ ਦੀ, ਤੁਸੀਂ ਜਦੋਂ ਏਅਰਪੋਰਟ ਤੇ ਜਾਂਦੇ ਹੋ ਉੱਥੇ ਐਂਟਰੀ ਕਲੀਅਰੈਂਸ ਅਫਸਰ ਤੁਹਾਨੂੰ 15 ਦਿਨ, ਮਹੀਨਾ, 2 ਮਹੀਨੇ, 3 ਮਹੀਨੇ, 6 ਮਹੀਨੇ, ਅਕੋਰਡਿੰਗ ਟੂ ਯੋਰ ਰਿਕੁਆਇਰਮੈਂਟ, ਤੁਸੀਂ ਕਿੰਨੇ ਚਿਰ ਲਈ ਰਹਿਣ ਜਾ ਰਹੇ ਹੋ, ਵਿਆਹ ਸ਼ਾਦੀ ਅਟੈਂਡ ਕਰਨ ਜਾ ਰਹੇ ਹੋ, 15-20 ਦਿਨ ਮਹੀਨਾ ਬਹੁਤ ਹੁੰਦਾ, ਕਿਸੇ ਲੰਬੇ ਟਾਈਮ ਲਈ ਜਾ ਰਹੇ ਹੋ, ਕਿਸੇ ਆਪਣੇ ਇਲਾਜ ਹੀ ਕਿਸੇ ਵੀ ਚੀਜ਼ ਲਈ ਜਾ ਰਹੇ ਹੋ, ਤੁਹਾਨੂੰ 6 ਮਹੀਨੇ ਦੀ ਐਂਟਰੀ ਮਿਲਦੀ ਹੈ। ਉਹ 6 ਮਹੀਨੇ ਦੇ ਵਿੱਚ ਤੁਸੀਂ ਵਾਪਸ ਆਉਂਦੇ ਹੋ, ਫਿਰ ਅਗਲੇ ਸਾਲ ਜਾ ਸਕਦੇ ਹੋ, ਸਾਲ 'ਚ ਭਾਵੇਂ 2 ਵਾਰ ਜਾਓ, ਭਾਵੇਂ 4 ਵਾਰ ਜਾਓ, ਕਿਉਂਕਿ ਮਲਟੀਪਲ ਐਂਟਰੀ ਹੈ। ਬਟ ਉਸ 10 ਸਾਲ ਦੀ ਮਲਟੀਪਲ ਐਂਟਰੀ ਦਾ ਮਤਲਬ ਇਹ ਨਹੀਂ ਹੈ ਕਿ 10 ਸਾਲ ਤੱਕ ਤੁਹਾਨੂੰ ਉੱਥੇ ਕਮਾਈ ਦਾ ਲਾਲ ਪੁੱਛ ਨਹੀਂ ਸਕਦਾ ਮਿੱਤਰਾ ਕਿਉਂ ਰਹਿਣ ਡਿਆ ਇੱਥੇ, ਕੰਟੀਨਿਊਸਲੀ 10 ਸਾਲ ਤੁਸੀਂ USA ਵਿੱਚ ਨਹੀਂ ਰਹਿ ਸਕਦੇ ਕਿਉਂਕਿ ਉਹ ਵਿਜ਼ਟਰ ਵੀਜ਼ਾ। ਅੱਛਾ, ਹੋਰ ਲੋਕੀ ਪੁੱਛਦੇ ਭਾਈ ਤੁਸੀਂ ਇੱਕ ਸ਼ੋਅ 'ਚ ਬੋਲਿਆ ਸੀ ਵਿਜ਼ਟਰ ਵੀਜ਼ਾ ਮਿਲਦਾ, ਮੈਂ ਵਿਜ਼ਟਰ ਵੀਜ਼ੇ ਦਾ ਐਕਸਪਰਟ ਹੈਗਾ ਵਾਂ। ਮੈਂ ਕਿਹਾ ਭਾਜੀ ਬਿਲਕੁਲ ਕਿਹਾ ਸੀਗਾ ਜੀ ਮੈਂ, ਤੁਸੀਂ ਰਿਫਿਊਜ਼ ਕੇਸ ਵੀ ਲਵਾ ਦਿੰਦੇ। ਮੈਂ ਕਿਹਾ ਬਿਲਕੁਲ ਕਿਹਾ ਸੀ ਮੈਂ, ਕਹਿੰਦਾ ਭਾਜੀ ਮੇਰਾ ਮੁੰਡਾ 19 ਸਾਲ ਦੀ ਉਮਰ ਹੈ ਜੀ, 2 ਵਾਰ ਰਿਫਿਊਜ਼ ਹੋ ਗਿਆ USA, ਲਵਾ ਕੇ ਦਿਖਾਓ। ਹੁਣ ਮੈਂ ਕਿਹਾ ਮੇਰੇ ਭਰਾਵਾ ਅੱਜ ਤੱਕ ਕਿੱਥੇ ਗਿਆ ਘੁੰਮਣ? ਕਹਿੰਦੇ ਜੀ ਕੋਈ ਨਹੀਂ ਗਿਆ ਤਾਂ ਕਿਤੇ ਨਹੀਂ, ਬਟ ਉਹਨੇ ਜਾਣਾ ਅਮਰੀਕਾ। ਤੇ ਮੈਂ ਕਿਹਾ ਉਹਨੂੰ ਕੋਈ ਭੇਜ ਰਹੇ ਹੋ, ਪਹਿਲਾਂ ਤੁਸੀਂ ਘੁੰਮਿਆ ਅਮਰੀਕਾ ਕਦੀ? ਕਹਿੰਦੇ
ਦੱਸੋ ਯਾਰ ਕਿਹੜੀ ਕੰਟਰੀ ਵਿੱਚ ਇੱਥੇ ਇੱਥੇ ਸੋਚ ਬਦਲਣੀ ਪਏਗੀ। ਬਸ ਭਾਜੀ ਬਿਲਕੁਲ ਰਾਹੀ ਸਾਹਿਬ ਦੀ ਗੱਲ ਸਹੀ ਹੈ, ਜਦ ਤੱਕ ਬੱਚਾ ਅਵੇਅਰ ਨਹੀਂ ਹੁੰਦਾ, ਇੱਕ ਕਾਉਂਸਲਰ ਕੈਰੀਅਰ ਕਾਉਂਸਲਰ ਜਿਹੜਾ ਇੱਕ ਕੰਸਲਟੈਂਟ ਹੈ ਉਹਨੂੰ ਵੀ ਆਪਣਾ ਫਰਜ਼ ਸਾਹਮਣਾ ਸਮਝਣਾ ਪਏਗਾ, ਡਿਊਟੀ ਸਮਝਣੀ ਪਏਗੀ, ਬੱਚੇ ਨੂੰ ਅਵੇਅਰ ਕਰਨਾ ਪਏਗਾ। ਤਾਂ ਹੀ ਜੇ ਅਸੀਂ ਆਹ ਸ਼ੋਜ਼ ਕਰਦੇ ਹਾਂ ਉਹ ਸ਼ੋਜ਼ ਕਰਨ ਦਾ ਫਾਇਦਾ ਜੇ ਖੁਦ ਬੱਚਾ ਅਵੇਅਰ ਹੁੰਦਾ, ਜੇ ਫਿਰ ਵੀ ਇਹੋ ਜਿਹੇ ਸਵਾਲ ਹੁੰਦੇ ਰਹਿਣੇ ਤਾਂ ਕਿਤੇ ਨਾ ਕਿਤੇ ਕੰਸਲਟੈਂਟ ਨੂੰ ਵੀ ਜ਼ਰੂਰ ਦੁੱਖ ਲੱਗਦਾ ਵੀ ਇੰਨਾ ਅਸੀਂ ਗਾਈਡ ਕਰਕੇ ਆਉਂਦੇ ਹਾਂ, ਇੰਨਾ ਦੱਸਦੇ ਹਾਂ ਤਾਂ ਫਿਰ ਇਹੋ ਜਿਹੇ ਸਵਾਲ ਆਉਂਦੇ ਨੇ ਵੀ ਪਹੁੰਚਾਉਣਾ ਹੈ। ਪਹੁੰਚ ਮਹਿਮ ਛੱਡ ਕੇ ਇੱਕ ਸਟੂਡੈਂਟ ਵੀਜ਼ਾ, ਇੱਕ ਸਟੱਡੀ ਵੀਜ਼ਾ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਇੱਕ ਸਟੂਡੈਂਟ ਦੇ ਤੌਰ 'ਤੇ ਬੱਚੇ ਨੂੰ ਭੇਜੀਏ, ਇੱਕ ਰਿਸਰਚ ਕਰਕੇ ਭੇਜੀਏ, ਬਿਨਾਂ ਕਿਸੇ 'ਤੇ ਅੱਖਾਂ ਬੰਦ ਕੀਤੇ ਯਕੀਨ ਕਰਨਾ ਉਹ ਗਲਤ ਹੈ। ਵੀ ਜੇ ਯਕੀਨ ਹੀ ਕਰ ਲਿਆ ਵੀ ਹਾਂ ਜੋ ਇਹ ਕਹਿ ਰਿਹਾ ਸਹੀ ਹੈ, ਰਿਸਰਚ ਜ਼ਰੂਰ ਕਰੋ, ਹਰ ਚੀਜ਼ ਇੰਟਰਨੈਟ 'ਤੇ ਅਵੇਲੇਬਲ ਹੈ। ਜਿਵੇਂ ਨਵਦੀਪ ਨੇ ਵੀ ਗੱਲ ਕੀਤੀ ਵੀ ਔਨਲਾਈਨ ਮੈਂ ਖੁਦ ਅਪਲਾਈ ਕੀਤਾ, ਵੀਜ਼ਾ ਲਿਆ, ਪੜ੍ਹ ਕੇ ਵਾਪਸ ਆਇਆ, ਸੋ ਬੱਚੇ ਕਰ ਸਕਦੇ ਨੇ। ਕੋਈ ਗਾਈਡੈਂਸ ਚਾਹੀਏ ਦੀ ਹੈ, ਚੰਗੇ ਕੰਸਲਟੈਂਟ ਦੀ ਚੋਣ ਜ਼ਰੂਰ ਕਰੋ। ਇਹੀ ਅੱਜ ਮੋਟਿਵ ਰਿਹਾ ਸਾਡੇ ਸ਼ੋਅ ਦਾ। ਹਾਲੇ ਗੱਲ ਕਰਨੀ ਸੀ ਸਪੇਨ ਵਿਦਾਊਟ ਆਈਲੈਂਡਸ ਬਾਰੇ, ਨਿਊਜ਼ੀਲੈਂਡ ਬਾਰੇ, ਨੈਕਸਟ ਸ਼ੋਅ ਦੇ ਵਿੱਚ ਕੋਸ਼ਿਸ਼ ਜ਼ਰੂਰ ਕਰਾਂਗੇ। ਇੱਥੇ ਸਮਾਂ ਨਹੀਂ ਅਲਾਓ ਕਰ ਰਿਹਾ ਇਸ ਸ਼ੋਅ ਨੂੰ ਜਿਹੜਾ ਅੱਗੇ ਵਧਾਉਣ ਦਾ, ਬਟ ਫਿਰ ਵੀ ਇੱਕ ਇੱਕ ਜਾਂ ਦੋ ਲਾਈਨਾਂ ਦੇ ਵਿੱਚ ਰਾਈ ਸਾਹਿਬ ਮੈਸੇਜ ਚਾਹੁੰਦਾ ਅੱਜ ਦੇ ਸ਼ੋਅ ਦੇ ਵਿੱਚ ਇੱਕ ਦੋ ਲਾਈਨਾਂ ਵੀ ਕਹਿਤਾ, ਮੈਸੇਜ ਵੀ ਚਾਹੁੰਦੇ। ਚਲੋ ਭਾਜੀ ਫਿਰ ਵੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ। ਲੋਕਾਂ ਨਾਲ ਵਾਅਦਾ ਕੀਤਾ ਸੀ ਇੱਕ ਸ਼ੋਅ ਦੇ ਵਿੱਚ ਕਿ ਵਿਦਾਊਟ ਆਇਲਸ ਕੰਟਰੀਆਂ ਵੱਧ ਤੋਂ ਵੱਧ ਜਿੰਨੀਆਂ ਕਿ ਮੇਰੇ ਕੋਲ ਹੋ ਸਕਣਗੀਆਂ, ਮੈਂ ਰਿਸਰਚ ਕਰਕੇ ਉਹਨਾਂ ਲਈ ਉਹਨੂੰ ਪ੍ਰਮੋਟ ਕਰਾਂਗਾ। ਹੁਣ ਯੂ ਐੱਸ ਏ ਅੱਜ ਦੱਸ ਦਿੱਤਾ ਜੀ, ਯੂ ਐੱਸ ਏ ਵਿਦਾਊਟ ਆਇਲਸ ਕਰ ਸਕਦੇ ਹੋ, ਪਲੱਸ ਟੂ ਪਾਸ ਬੱਚਾ ਕਰ ਸਕਦਾ, 18 ਸਾਲ ਤੋਂ ਉੱਪਰ ਉਹਦੀ ਉਮਰ ਹੋਵੇ, 2012-13-14 ਪਾਸ ਆਊਟ ਹੈ, ਕੋਈ ਸਮੱਸਿਆ ਨਹੀਂ, ਫੀਸ ਸਾਰੀ ਬਾਅਦ 'ਚ ਦੇਣੀ ਹੈ। ਦੂਸਰੀ ਵਿਦਾਊਟ ਆਇਲਸ ਕੰਟਰੀ ਜੀ ਲੈ ਕੇ ਆਏ ਜੀ ਸਪੇਨ ਐਂਡ ਮਾਲਟਾ, ਜਿਨ੍ਹਾਂ 'ਚ ਤੁਸੀਂ ਸ਼ੈਨਿਗਨ ਵੀਜ਼ਾ ਲੈ ਸਕਦੇ ਹੋ, ਪੜ੍ਹ ਸਕਦੇ ਹੋ, ਉੱਥੇ ਜਾ ਕੇ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਐਂਡ ਪੀ ਆਰ ਦੀ ਆਪਸ਼ਨਸ ਨੇ, ਇਹਨਾਂ 'ਚ ਵੀ ਸਾਰੀ ਫੀਸ ਬਾਅਦ 'ਚ ਹੀ ਜਾਣੀ, ਪਹਿਲਾਂ ਫੀਸ ਦਾ ਕੰਮ। ਇਹ ਬਿਲਕੁਲ ਸਮਝਣ ਦੀ ਕੋਸ਼ਿਸ਼ ਕਰਾਂਗੇ ਨੈਕਸਟ ਸ਼ੋਅ ਦੇ ਵਿੱਚ, ਰਾਈ ਸਾਹਿਬ ਤੋਂ ਜਦੋਂ ਵੀ ਸਾਡੇ ਨਾਲ ਟਾਈਮ ਕੱਢ ਕੇ ਸ਼ੋਅ ਦੇ ਵਿੱਚ ਮੌਜੂਦ ਰਹਿਣਗੇ, ਉਸ ਸ਼ੋਅ ਦੇ ਵਿੱਚ ਕੋਸ਼ਿਸ਼ ਕਰਾਂਗੇ ਇਹ ਕੰਟਰੀਜ਼ ਬਾਰੇ ਵੀ ਡਿਸਕਸ ਕਰ ਸਕੀਏ। ਐਂਡ ਵਿਦਾਊਟ ਆਈਲੈਟਸ ਡਿਸਕਸ ਹੋਇਆ ਯੂ ਐੱਸ ਏ, ਵਿਦਾਊਟ ਆਈਲੈਟਸ ਕਿਹਾ ਗਿਆ ਸਪੇਨ, ਬਟ ਵਿਦਾਊਟ ਇੰਗਲਿਸ਼ ਨਹੀਂ ਕਿਹਾ ਗਿਆ, ਇਸ ਗੱਲ ਸਮਝਣ ਦੀ ਲੋੜ ਹੈ। ਅੱਜ ਦਾ ਸ਼ੋਅ ਨਹੀਂ ਜਾਤ ਦੇ ਰਿਹਾ, ਸਮਾਂ ਅੱਗੇ ਵਧਾਉਣ ਦਾ ਸਮਾਂ ਮੇਰੇ ਖਿਆਲ ਪਹਿਲਾਂ ਹੀ ਓਵਰ ਹੋ ਚੁੱਕਿਆ, ਇਸ਼ਾਰਾ ਹੋ ਰਿਹਾ ਬਾਰ ਬਾਰ ਵੀ ਸ਼ੋਅ ਨੂੰ ਇੱਥੇ ਖਤਮ ਕੀਤਾ ਜਾਵੇ। ਰਾਈ ਸਾਹਿਬ ਨਵਦੀਪ ਭਾਈ ਦੇ ਸ਼ੋਅ ਦੇ ਵਿੱਚ ਆਉਣ ਬਹੁਤ ਬਹੁਤ ਧੰਨਵਾਦ, ਧੰਨਵਾਦ ਸਾਰੀ ਦਰਸ਼ਕਾਂ ਦਾ, ਟੈਕਨੀਕਲ ਟੀਮ ਦਾ, ਜਿੰਨਾ ਸਦਕਾ ਸ਼ੋਅ ਤੁਹਾਡੇ ਤੱਕ ਪਹੁੰਚ ਰਿਹਾ। ਕੱਲ੍ਹ ਇਸ ਸ਼ੋਅ ਨੂੰ 3:30 ਵਜੇ ਮੁੜ ਪ੍ਰਸਾਰਿਤ ਕਰਾਂਗੇ, ਤਦ ਤੱਕ ਲਈ ਆਪਣੇ ਦੋਸਤਾਂ ਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।